ਰਜਿੰਦਰ ਸਿੰਘ ਰੰਧਾਵਾ ਕਹਿੰਦੇ ਨੇ ਉਹ ਅਮਰਧਾਰੀ ਬੰਦੇ ਨੇ ਉਹ ਕਹਿੰਦੇ ਕਿ ਮੈਂ ਮਤਲਬ ਗੁਰੂ ਘਰ ਨੂੰ ਬੜਾ ਮੰਨਦਾ ਵਾਂ ਲਓ ਮੇਰਾ ਉਹਨਾਂ ਨੂੰ ਚੈਲੰਜ ਹੈ ਉਹ ਗੁਰੂ ਘਰ ਦੀ ਸੌ ਖਾਣ ਨਾ ਖਾਣ ਗੁਰੂ ਘਰ ਨਾਲ ਹੱਥ ਕਰਕੇ ਕਹਿ ਦੇਣ ਵੀ ਉਹਨਾਂ ਨੂੰ ਨਹੀਂ ਪਤਾ ਵੀ ਸਿੱਧੂ ਦੀ ਕਰਪਸ਼ਨ ਹੈਗੀ ਜਾਂ ਸਿੱਧੂ ਦੀਆਂ ਫਾਈਲਾਂ ਹੈਗੀਆਂ ਨੇ ਤੇ ਲਓ ਮੈਂ ਸਾਰੀਆਂ ਫਾਈਲਾਂ ਛੱਡੀਆਂ ਕਾਂਗਰਸ ਅਕਾਲੀ ਦਲ ਜਿਹੜੀਆਂ ਵੀ ਪਾਰਟੀਆਂ ਪੰਜਾਬ 'ਚ ਸਰਗਰਮ ਨੇ ਮੈਨੂੰ ਅਪਰੋਚ ਕਰਦੀਆਂ ਨੇ ਪਰ ਮੈਂ ਜ਼ਿੰਦਗੀ 'ਚ ਮੈਂ ਫਿਰ ਕਹਿੰਦਾ ਕਿ ਕੁਝ ਬਣਾ ਚਾਹੇ ਨਾ ਬਣਾ ਆਪਣਾ ਜ਼ਮੀਰ ਮਾਰ ਕੇ अपना मतलब मन का चैन जो मेरी कॉन्शियस जो मैं गुरु घर जाके मतलब अरदास करदा जां उत्थों रब मैनू इन्ना बल ते इन्नी शौहरत ते इन्नी ताकत बख्शदा मैं उत्थों मुख नहीं मोड़ सकता। ये जिहड़े MLA ये माफिया चलाउंदे ने अज तो मेरी तरीक तुसीं नोट कर लो 15 दिन बाद फिर कैप्टन को जाणगे उहदे नाल भी फोटोआं पैणगीआं इन्हां दा कारण की है कि वो उन्हें हुण रेता दे नोटिस कढ़ने शुरू करते हो मेरे ख्याल एक MLA नूं कढ़िया 2 करोड़ रुपये का जो उन्हें सारे उत्ते शिकंजा कसा करता तो ये तो 6 महीने ना अपने काम नहीं चलाने ये तरले कढ़ने के भी जाके भी महाराज साहब साढ़े काम चल लेंगे साड़ियाँ दुकाना ना बंद करो। सिद्धू साहब की अक्सर स्टेटमेंट आँदी हुंदी सी अखबारों च मैनू 10 दिन लई गृह मंत्री बना दिओ मैं 30 रंगू कर दूंगा सुखबीर भी अंदर तो बिक्रम भी अंदर तो मैं उन्होंने कहना भी हुण तो 6 महीने बन जा मुख्यमंत्री आपके प्यो दा तो करके विखा ना खुश होना अपनी प्रधानगी लई लॉबिंग कर ली तो हुण ये गृहमंत्री बन ली भी कर ला अपनी मर्जी का लवा ला गृहमंत्री जां आप लग जा ये डायलॉगबाजियां तैनू कल्ले नू थोड़ा आउंदियां ने तू कीता की आ पंजाब लई सिर्फ ये गल्लां सुनाउणा ये फिल्मी डायलॉग ने तेरे वध आउंदे ने मैनू मैं तैनू तेरे मुँह ते कहिंदा तू कैप्टन अमरिंदर सिंह नाल लड़िया ना मैं उहदा मतलब सगा नहीं हैगा उहने भी पंजाब नाल धोखा कीता पर तू समझदा मैं उहदी ठिब्बी ला लूंगा ये लोग सियासत दीआं यूनीवर्सिटियां ने कैप्टन बादल मैं तैनू कहण लगा नवजोत सिंह सिद्धू ऊठ जे बह भी जावे तो खोते नूं उच्चा ही रहिंदा ये गल मेरी याद रखी तू पंजाब दे मसले इन्ना को हल नहीं हो सकते इत्थे कंध दे उत्ते लिख लो कारण की है कि जिन्हां MLA दे सिर ते सरकार टिकी है सब तो वड्डे माफिया तो उन्हें किवें हल कराउणगे मैनू तरीका दसो ना मैनू तो समझ नहीं आउंदा। मैं परसों सवाल किया कि सिद्धू साहब मान लिया तुसीं बन गए हो तो तू कहिंदा मेरे मन च बड़ा गुरु ग्रंथ साहब की बेअदबी का दर्द है पंजाब दे नौजवानी का दर्द है पंजाब च जिहड़ी नौजवानी नशियां च मर गई है बिजली का जितों जितों भी असीं पीड़त हाँ बहुत ज़्यादा दर्द है ये तेरे आले दुआले तो सारे ही लोग वो चढ़ गए जिन्हां नूं तू 15 दिन पहला ट्विटर के उत्ते दसदा सीगा कि सारे चोर ने आ जिहड़े बंदे दे नाल तुरे फिरदे हुण मैं कहना चाहुंदा आ सुखी रंधावा जी जिन्हां सारी कमान सांभी सी अद्धियां क फाइलां ते आ ढेर लगा पिया उही मैनूं पहुंचा के गए ने मतलब भी आ सिद्धू दी करप्शन है हुण इह दोवें इक दूजे दुध धोते हो गए यार सुखिंदर सिंह रंधावा कड़ी फाइलां दे के गए ने इह ना मैनूं पुछो जी मैं चंडीगढ़ एक PC करनी उहदे विच मैं सारा कुछ दस देना सारे ढेर वी ने जे मैं अपनी गल तों मुकरां जां जे इहदे विच झूठ होवे कि उहनां दी कोई करप्शन ना होवे तो मैं इस तो बाद जिंदगी दे विच सियासत नहीं करूँगा तो ना ही मैं कभी किसी कैमरे वाल मूँह करूँगा। पिपली दे पत्तिया कहदी खड़खड़ खड़खड़ लाई हुई है इन्हां लीडरां नूं इन्ना पुछदे जमीर मारन की दवाई किहड़े वैद तों मंगाई है यही लीडर उहनूं गालां कढ़दे सी ना यही उहनूं मारन नूं तैयार सीगे वह इन्हां नूं मारन नूं तैयार सीगा ते 15 दिन पहला इन्हां नूं मारन नूं तैयार सीगा कि सारे माफिया चल रहे आ जी कैप्टन दे आले दुआले जुंडलियां चला रही ने अज जो उहदे नाल बस दे विच चढ़ गए तो अज दुध धोते हो गए। सत श्री अकाल दोस्तों पंजाब न्यूज़ से तुहाडा सब का स्वागत है। पिछले दिनों विच नवजोत सिंह सिद्धू नूं कांग्रेस पंजाब का प्रधान बनाया है कि वाकई ही नवजोत सिंह सिद्धू नूं कांग्रेस पार्टी का जो पंजाब का प्रधान बना दिता गया उस नाल मसले हल हो जाएंगे। दूसरे पासे बड़ी चर्चा बनी हुई सी नवजोत सिंह सिद्धू नूं लैके कि आम आदमी पार्टी भी जाणगे क्योंकि खुद ट्विटर से लिखते रहे सी कि आम आदमी पार्टी मैनूं समझदी है कि वाकई ही नवजोत सिंह सिद्धू ने जो ट्वीट किए थे उस बाद कांग्रेस पार्टी की मजबूरी बन गई सी कि नवजोत सिंह सिद्धू नूं कांग्रेस का प्रधान बनाया जाए। दूसरे पासे चोणां दे विच सिर्फ 6 महीने ही बचे ने किस तरीके नाल जाके अज सियासी पार्टियां एक दूसरे विच गोटियां फिट कीतियां जा रही ने लगता कि मौसम चलता पिया अजकल सियासी पार्टियां छड्डन दा ते पार्टियां बदलन दा ਕਿਹੜਾ ਵਿਅਕਤੀ ਕਿਸ ਪਾਸੇ ਚਲਾ ਜਾਊਗਾ ਹੱਲੇ ਵੀ ਕੁਝ ਕਿਹਾ ਨਹੀਂ ਜਾ ਸਕਦਾ ਤਾਂ ਦੂਸਰੇ ਪਾਸੇ ਕੀ ਵਾਕਈ ਹੀ ਸਮੱਸਿਆਵਾਂ ਹੱਲ ਹੋ ਜਾਣਗੀਆਂ ਜੋ ਕੈਪਟਨ ਵੇਲੇ ਸਮੱਸਿਆ ਨਹੀਂ ਹੱਲ ਹੋ ਪਾਈ ਜੋ ਸੁਨੀਲ ਜਾਖੜ ਵੇਲੇ ਸਮੱਸਿਆ ਨਹੀਂ ਹੱਲ ਹੋ ਪਾਈ ਕਿ ਵਾਕਈ ਹੀ ਕਾਂਗਰਸ ਪਾਰਟੀ ਉਹ ਸਮੱਸਿਆਵਾਂ ਨੂੰ ਹੱਲ ਕਰ ਦੇਗੀ ਨਵਜੋਤ ਸਿੰਘ ਸਿੱਧੂ ਦੇ ਕਾਂਗਰਸ ਪਾਰਟੀ ਵਿੱਚ ਪ੍ਰਧਾਨ ਬਣਨ ਤੇ ਤਾਂ ਦੂਸਰੇ ਪਾਸੇ ਸਭ ਤੋਂ ਵੱਡਾ ਸਵਾਲ ਤੇ ਇਹ ਹੈ ਬੇਅਦਬੀ ਦਾ ਕਿ ਵਾਕਈ ਹੀ ਨਵਜੋਤ ਸਿੰਘ ਸਿੱਧੂ ਹੁਣ ਬੇਅਦਬੀ ਦਾ ਇਨਸਾਫ ਦਵਾਦਣਗੇ ਕਿ ਵਾਕਈ ਹੀ ਜੋ ਸਰੂਪ ਚੋਰੀ ਹੋਈ ਸੀ ਉਸ ਉੱਪਰ ਬੋਲਣਗੇ ਕਿ ਵਾਕਈ ਹੀ ਹੁਣ ਪੰਜਾਬ ਦੀ ਗੱਲ ਕਰਨਗੇ ਕਿ ਵਾਕਈ ਹੀ ਹੁਣ ਪੰਜਾਬ ਦੇ ਨਾਲ ਚੱਲਣਗੇ ਕਿ ਵਾਕਈ ਹੀ ਹੁਣ ਅੱਗੇ ਜਾ ਕੇ ਪੰਜਾਬ ਨੂੰ ਸੁਨਹਿਰੀ ਭਵਿੱਖ ਦੇ ਸਕਣਗੇ। ਤੁਸੀਂ ਸਾਰੀ ਨਵਜੋਤ ਸਿੰਘ ਸਿੱਧੂ ਦੀ ਸਪੀਚ ਵੀ ਸੁਣੀ ਹੈ
पर कि वाकई स्पीचों का ढिड भर जाता है कि वाकई सानू मुद्दे की गल करनी पैनी है। साढ़े नाल मौजूद ने मनदीप सिंह मन्ना जो कि समय समय से शोषण मुद्दों के उत्ते गलबात रखते रहते हैं, सियासी पक्ष भी गलबात रखते रहते हैं। अज इन्हां नाल गलबात करांगे खुद अमृतसर के रहने वाले ने जमपाल ने कि वाकई ही पंजाब की एक तस्वीर बदली जाएगी जो नवजोत सिंह सिद्धू कांग्रेस पार्टी के प्रधान बन जाते हैं। इन्होंने अपनी सोशल मीडिया से भी जिक्र किया कि चौके छक्के तो वधिया लगा लेंगे ने, उन्होंने पता है भी किहड़े खिडारी नाल किवें खेलना, किहड़े प्लेयर नाल किद्दां खेलना, कि वाकई नवजोत सिंह सिद्धू ने किहो जिहा खेड खेडिया कि 2022 दे विच कांग्रेस सियासत विच फिर वापस जित के परत आएगी। मनदीप सिंह मन्ना साडे नाल ने, मनदीप भाई खालसा वाहिगुरू फतेह। वाहिगुरू फतेह जी। पहला मेरा सवाल है, तुसी हमेशा सोशल मुद्दों के उत्ते राजनीति मुद्दों के उत्ते लिखते भी आने हो, आवाज़ भी चुकते हो, पहला मेरा सवाल है कि वाकई नवजोत सिंह सिद्धू ने कर दिखाया भी एक ही बोल नूं स्टेडियम तों बाहर पहुँचाया तो बन गए कांग्रेस के प्रधान, हुण सीएम वास्ते की कर सकते हैं? देखो ये पंजाब की बड़ी वड्डी बदकिस्मती है, जे कांग्रेस सरकार दोबारा मतलब रिपीट होंदी है जां अकाली दल दोबारा रिपीट होंदा। मैं किसी पार्टी की मैच नहीं बोलता कि आम आदमी पार्टी आनी चाहिए है कुछ भी है, सारी दुनिया ने देखा कि 10 साल पहला उन्होंने लुटिया सीगा, इन्हों की जो सरकार आई तो वड़िया वड़िया कसम खाधिया गई, सहुं खाधिया गई, गुरु ग्रंथ साहब की मतलब गुटका साहब हाथ च फड़ के सहुं खाधी गई, और अज 4.5 साल हो चले आ तो पूरी नहीं की गई। और असी लोग इन्ने मूर्ख तो इन्ने मतलब जिहड़े जिहड़े बंदे भी अज कर रहे हैं ना कि सिद्धू बन गया शायद पता नहीं कांग्रेस, मैं परसों सवाल किया कि सिद्धू साहब मान लिया तुसी बन गए हो तो तू कहना मेरे मन च बड़ा गुरु ग्रंथ साहब की बेअदबी का दर्द है, पंजाब के नौजवानी का दर्द है, पंजाब जिहड़ी नौजवानी नशियां च मर गई है, बिजली का जितों जितों भी असी पीड़ित हाँ बहुत ज़्यादा दर्द है, ये तेरे आले दुआले तो सारे ही लोग वो चढ़ गए जिन्होंने तू 15 दिन पहला ट्विटर के उत्ते दसदा सीगा कि सारे चोर ने, ये सारे मंत्री माफिया चलाते हैं, पंजाब दे विच सारा कुछ मतलब 75-25 चल रहा, इन्हां दे नाल फिर पंजाब च बदलाव किवें लियावेंगा तू? नहीं कांग्रेस पार्टी वल तां कहिंदे बदलाव आ गया, वो तो खुद कहिंदे ने कि सिद्धू दे आउण दे नाल वाकई बदलाव आऊगा। मैं कहना कि मैं परसों पुछया सीगा कि सिद्धू साहब 116 टिकटां बदल लोगे, बदलाव तो फिर आऊगा ना, जे यही लोग जिहड़े माफिया चला रहे हैं जिहड़े सारे मतलब काले कारनामे कर रहे हैं अकालिया नाल रल के, किहड़ा बदलाव आ गया? और इस तो वड्डे असी की साडी मूर्खता की हद हो सकती आ कि एक बंदा 2 साल घरों बाहर ही नहीं निकलिया और वह पहली बारी नहीं रुसया, 2-2 साल रुस के बह जाना, 15 दिन पहला ट्विटर के उत्ते निकलता तो यूट्यूब के उत्ते निकलता, और असी लोग मतलब जिहड़े लोग भी उन्होंने कर रहे हैं कि सिद्धू आ गया सिद्धू आ गया, आ जिहड़े बंदे दे नाल तुरे फिरदे हुण मैं कहना चाहुंदा आ सुखी रंधावा जी जिन्हां सारी कमान सांभी सी, अद्धियां क फाइलां ते आ ढेर लगा पिया उही मैनूं पहुँचा के गए ने, मतलब भी आ सिद्धू की करप्शन है, हुण इह दोवें एक दूजे दुद्ध धोते हो गए यार, उहनां नूं गालां कढ़दा सी उहनूं गालां कढ़दा सीगा, हुण की हो गया? मतलब कितों तुसीं बदलाव की आस करते हो, किवें करते हो, मैनूं तरीका तो समझाओ ना, बाकी मन नूं मतलब दिल को खुश रखने को गल भी ये ख्याल अच्छा है, हकीकत तो सारिया पता है, फिर भी असं इन्हों चीज़ों बदलाव समझिए कुछ भी समझिए तो इस तो बाद कहते कांग्रेस पार्टी की डुबदी नैया सिद्धू ने प्रधान बन के पार लगा देना 22 दे लग जूगी पार, गल कांग्रेस बचाने की नहीं हैगी, मैं फिर तुम कह रहा कि लोग कांग्रेस सियासी पार्टी सोचते हैं, कांग्रेस ने एक पिच तैयार की, और तुसी चेता करो कि 29 अप्रैल में मैं एक वीडियो पा दिती सी कि कांग्रेस च आ हशर होने वाला, कैप्टन अमरिंदर सिंह नूं मतलब उहदे नां ते वोट नहीं पै रही, मंत्री सारे उहदे नाल ठगियां मारदे रहे ने, होर कैप्टन किहड़ा, मैं अगे क्या खड्डां दे उत्ते हिस्सा लैंदा सी, इहो ही इकट्ठा करदे सी ना जाके, उहनां नूं पता लग रहा कि कैप्टन दे नां दे उत्ते वोट नहीं पैंदी, और हाईकमांड नूं पता कि कैप्टन दे नां दे उत्ते वोट नहीं पै रही, तो मैं उदों कहा सी क्यों नहीं उह अपना घोड़ा बदलणगे, क्यों नहीं उह मतलब नवीं जिहड़ी अपनी अगवाई दे विच किसे दी चोणां लड़नगे लोकां नूं मूर्ख बनाउण लई, अज इही कुछ हो रहा, बदलाव की आया? तुसी अगले 5 साल छड़ दिओ, मेरा मैं सिद्धू साहब नूं कहिंदा चलो तुसी बणे हो, परमात्मा करे तुसी वधिया काम करो, अगले 5 साल जिहड़े 2022 तो बाद शुरू होए ने, आ 6-8 महीने पए ने ना, इहदे दौरान ही तुहाडे MLA जिहड़े तुहाडियां बसां 'च चढ़े ने तुहाडे नाल चढ़े फिरदे ने, उहनां दी रेता बंद करा दो, उहनां दी नजायज़ शराब विकणी बंद करा दो, उहनां दी इलाकियां दे विच स्मैक विकणी बंद करा दो, हुण ही करा दो, पहलां 6 महीने सानूं मतलब जिहड़ा कहिंदे आ इंटर्नशिप है जी थोड़ी वो करके तो विखाओ ना कुछ किदा बदलाव आएगा, 6 महीने बंद करा लो। अच्छा सुखजिंदर सिंह रंधावा कि फाइलों दे के गए ना? मैं पूछो जी, मैं चंडीगढ़ एक PC करनी उस मैं सारा कुछ ही दस देना, सारे ढेर हुई ने, जे मैं अपनी गल तो मुकरा जां जे इहदे विच झूठ होवे कि उहनां दी कोई करप्शन ना होवे तो मैं इस तो बाद जिंदगी दे विच सियासत नहीं करूँगा, तो ना ही मैं कभी किसी कैमरे वाल मूँह करूँगा जी। वो जे तुहानूं फाइलां दे के गए ने अज नाल इकट्ठे बस च बैठ के जा रहे हैं,
ਅਮੰਦਰ ਸਾਹਿਬ ਮੱਥਾ ਉਹਨਾਂ ਨੇ ਟੇਕਿਆ, ਸਾਰੀ ਗੱਲਬਾਤ ਰੱਖੀ ਹੈ ਵੀ ਇਸ ਤੋਂ ਵਧੀਆ ਲੀਡਰ ਸਾਨੂੰ ਮਿਲਣਾ ਹੈ ਨਹੀਂ ਕਿਤੇ। ਦੇਖੋ ਜਦੋਂ ਸਟੇਜ ਤੇ ਤੁਹਾਨੂੰ ਚੇਤਾ ਕਿ ਸੁਖੀ ਰੰਧਾਵੇ ਨੂੰ ਉਹਨੇ ਕਿਹਾ ਸੀ ਉਹ ਖੋਤਾ ਫਲਾਣਾ ਵੀ ਦਲੱਤੀਆਂ ਨਹੀਂ ਮਾਰੀ ਦੀਆਂ ਫਲਾਣਾ, ਉਦੋਂ ਰੰਧਾਵਾ ਸਾਹਿਬ ਨੂੰ ਬੜਾ ਤਪ ਚੜਿਆ ਸੀ ਕਿ ਅਸੂਲਾਂ ਤੋਂ ਵੱਧ ਕੇ ਕੁਛ ਨਹੀਂ ਹੁੰਦਾ, ਮੈਂ ਪਾਰਟੀ ਵੀ ਬਾਅਦ ਦੇ ਵਿੱਚ ਹੈ। ਅਤੇ ਅੱਜ ਉਹਨਾਂ ਨੂੰ ਲੱਗਦਾ ਕਿ ਸਿੱਧੂ ਮਤਲਬ ਵੋਟਾਂ ਲੈਣੀਆਂ ਨੇ ਨਾ, ਅੱਜ ਸਿੱਧੂ ਸਾਡੀ ਸ਼ਾਇਦ ਜਿਹੜੀ ਬੇੜੀ ਪਾਰ ਲਾ ਸਕਦਾ। ਉਹਨਾਂ ਦੇ ਹਲਕੇ ਦੇ ਨੇ ਤ੍ਰਿਪਤ ਰਜਿੰਦਰ, ਉਹਨਾਂ ਦਾ ਇੱਕ ਅਖਬਾਰਾਂ ਦੇ ਵਿੱਚ ਸਟੇਟਮੈਂਟ ਸੀ ਕਿਹਨੂੰ ਕਿਹਾ ਪਹਿਲਾਂ ਸਪਸ਼ਟ ਕਰੇ, ਅੱਜ ਉਹ ਵੀ ਉਹਦਾ ਮੂੰਹ ਮਿੱਠਾ ਕਰਾਉਣ ਡੇ ਸੀ। ਇਹ ਪੋਲਿਟਿਕਸ ਇੰਨਾ ਮਤਲਬ ਮੈਂ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਕਿ ਪਿੱਪਲੀ ਦੇ ਪੱਤੇ ਆਓ ਕਾਹਦੀ ਖੜ ਲਾਈ ਹੋਈ ਆ, ਇਹਨਾਂ ਲੀਡਰਾਂ ਨੂੰ ਇੰਨਾ ਪੁੱਛਦੇ, ਜ਼ਮੀਰ ਮਾਰਨ ਦੀ ਦਵਾਈ ਕਿਹੜੇ ਵੈਦ ਤੋਂ ਮੰਗਾਈ ਆ? ਇਹੀ ਲੀਡਰ ਉਹਨੂੰ ਗਾਲਾਂ ਕੱਢਦੇ ਸੀ ਨਾ, ਇਹੀ ਉਹਨੂੰ ਮਾਰਨ ਨੂੰ ਤਿਆਰ ਸੀਗੇ, ਉਹ ਇਹਨਾਂ ਨੂੰ ਮਾਰਨ ਨੂੰ ਤਿਆਰ ਸੀਗਾ, ਉਹ ਤਾਂ 15 ਦਿਨ ਪਹਿਲਾਂ ਇਹਨਾਂ ਨੂੰ ਮਾਰਨ ਨੂੰ ਤਿਆਰ ਸੀਗਾ ਕਿ ਇਹ ਸਾਰੇ ਮਾਫੀਆ ਚੱਲ ਰਹੇ ਆ ਜੀ, ਕੈਪਟਨ ਦੇ ਆਲੇ ਦੁਆਲੇ ਜੁੰਡਲੀਆਂ ਚਲਾ ਰਹੀਆਂ ਨੇ। ਅੱਜ ਜਦੋਂ ਉਹਦੇ ਨਾਲ ਬੱਸ ਦੇ ਵਿੱਚ ਚੜ ਗਏ ਤੇ ਅੱਜ ਉਹ ਦੁੱਧ ਧੋਤੇ ਹੋ ਗਏ ਨੇ। ਅੱਛਾ ਦੇਖ, ਸਿੱਧਾ ਸਪਸ਼ਟ ਸਵਾਲ ਹੈ ਕਿ ਨਵਜੋਤ ਸਿੰਘ ਸਿੱਧੂ ਨੇ ਇਹ ਪਾਵਰ ਦਿਖਾਈ ਕਿਹਨੂੰ ਹੈ? ਕੈਪਟਨ ਸਾਹਿਬ ਨੂੰ ਦਿਖਾਈ ਹੈ ਕਿ ਵਾਕਈ ਮੈਂ MLA ਪੁੱਟ ਕੇ ਲੈ ਗਿਆ ਸਾਰੇ ਇਸ ਪਾਸੇ, ਹੁਣ ਅਗਲਾ ਮੈਂ ਹੀ ਬਣੂਗਾ ਮੁੱਖ ਮੰਤਰੀ, ਕਿ ਝਲਕ ਦਿਖਾਈ ਦਿੱਤੀ ਤੁਹਾਨੂੰ ਇਹ ਚੀਜ਼ਾਂ ਵਿੱਚ? ਦੇਖੋ ਸਿੱਧੂ ਦੇ ਵਿੱਚ ਇੰਨੀ ਕਾਬਲੀਅਤ ਨਹੀਂ ਸੀ ਕਿ ਉਹ ਕੈਪਟਨ ਨੂੰ ਸੁੱਟ ਪਾਉਂਦਾ। ਹਾਈ ਕਮਾਂਡ ਨੇ ਨੋਟਿਸ ਕੀਤਾ ਕਿ ਕੈਪਟਨ ਦੇ ਨਾਂ ਦੇ ਉੱਤੇ ਵੋਟ ਨਹੀਂ ਪੈ ਰਹੀ, ਉਹਦੀ ਮਰਜ਼ੀ ਤੋਂ ਬਿਨਾਂ ਸਿੱਧੂ ਪ੍ਰਧਾਨ ਬਣ ਸਕਦਾ ਸੀਗਾ। ਮੈਨੂੰ ਸੁੱਖੀ ਰੰਧਾਵਾ ਹੋਣਾਂ 'ਤੇ ਵੀ ਮਤਲਬ ਗਿਲਾ ਆਉਂਦਾ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਪ੍ਰਧਾਨ ਨਹੀਂ ਸੀ, ਪ੍ਰਤਾਪ ਸਿੰਘ ਬਾਜਵਾ ਜਿਹੜਾ ਉਹ ਪ੍ਰਧਾਨ ਸੀਗਾ, ਉਦੋਂ ਸੁੱਖੀ ਰੰਧਾਵਾ ਡਟ ਕੇ ਕੈਪਟਨ ਅਮਰਿੰਦਰ ਸਿੰਘ ਨਾਲ ਖਲੋ ਗਏ ਸੀਗੇ ਕਿ ਪਾਰਟੀ ਇੱਕ ਪਾਸੇ ਰਹਿ ਗਈ, ਮੈਂ ਬੰਦੇ ਨਾਲ ਖਲੋਤਾ। ਜਦਕਿ ਜੇ ਤੁਸੀਂ ਪਾਰਟੀ ਦੇ ਸਕੇ ਹੋ ਤਾਂ ਫਿਰ ਤੁਹਾਨੂੰ ਪ੍ਰਤਾਪ ਬਾਜਵੇ ਨਾਲ ਖਲੋਣਾ ਚਾਹੀਦਾ ਸੀ। ਔਰ ਪਰਸੋਂ ਸੁੱਖੀ ਰੰਧਾਵੇ ਉਹਨਾਂ ਦੀ ਸਟੇਟਮੈਂਟ ਕੀ ਸੀਗੀ? ਕੋਈ ਵੀ ਹੋਵੇ, ਮੈਨੂੰ ਪਹਿਲਾਂ ਪਾਰਟੀ ਮੇਰੀ ਮਾਂ ਵਰਗੀ ਆ, ਮੈਂ ਪਾਰਟੀ ਨਾਲ ਖਲੋਣਾ। ਤੁਹਾਡੇ ਟਾਈਮ ਦੇ ਉੱਤੇ ਅਸੂਲ ਬਦਲ ਕਿਉਂ ਜਾਂਦੇ ਨੇ? ਮਤਲਬ ਇਹ ਸਮਝ ਨਹੀਂ ਆਈ ਕੀ ਤੁਸੀਂ ਸਾਨੂੰ ਪੰਜਾਬੀਆਂ ਨੂੰ ਦੱਸਣਾ ਚਾਹੁੰਦੇ ਹੋ ਵੀ ਅੱਜ ਸਿੱਧੂ ਬਣ ਗਿਆ ਅਤੇ ਅੱਜ ਇਹਦੇ ਮਗਰ ਮਤਲਬ ਲੱਗ ਜਾਈਏ? ਇਹ ਇਕੱਲਾ ਪਿਛਲੇ 4 ਸਾਲਾਂ 'ਚ ਉਹਦਾ ਕੀ ਪੰਜਾਬ ਨੂੰ ਦੇਣਾ? 4.5 ਸਾਲ ਤੋਂ ਮਿਨਿਸਟਰ ਰਿਹਾ ਜਾਂ ਨਹੀਂ? ਜੇ ਮਿਨਿਸਟਰ ਨਹੀਂ ਵੀ ਰਿਹਾ ਤਾਂ ਫਿਰ ਉਹਨੇ ਪੰਜਾਬ ਲਈ ਕੀ ਕੀਤਾ? ਮੈਂ ਉਹਨੂੰ 1.5 ਸਾਲ ਤੋਂ ਦੁਹਾਈ ਦਿੰਦਾ ਸੀ, ਤੂੰ ਐਵੇਂ ਲੋਕਾਂ ਨੂੰ ਭਰਮਾ ਨਾ, ਸ਼ਦਾਈ ਨਾ ਬਣਾ, ਜੇ ਤੂੰ ਸੱਚੀ ਪੰਜਾਬ ਦਾ ਸਕਾਂ ਅਤੇ ਅੱਜ ਉੱਤਰ ਸੜਕਾਂ ਦੇ ਉੱਤੇ ਅੱਜ ਤੈਨੂੰ ਬਣਿਆ ਬਣਾਇਆ ਸਟਰਕਚਰ ਮਿਲਿਆ, ਮਤਲਬ ਆਪ ਤੂੰ ਮਿਹਨਤ ਕਰਦਾ। ਔਰ ਮੈਂ ਗਰੰਟੀ ਨਾਲ ਕਹਿੰਦਾ ਕਿ ਅਸੀਂ ਲੋਕ ਤਾਂ ਚਾਹੁੰਦੇ ਸੀਗੇ ਕਿ ਇਹ ਦੋਵੇਂ ਨਹੀਂ ਆਉਣੇ ਚਾਹੀਦੇ, ਅਕਾਲੀ ਕਾਂਗਰਸੀ ਕੋਈ ਤੀਜਾ ਆ ਜਾਵੇ। ਇਹ ਸਾਲ ਦਾ 1.5 ਸਾਲ ਮਿਹਨਤ ਕਰ ਲੈਂਦਾ ਤਾਂ ਸ਼ਾਇਦ ਮੈਨੂੰ ਵੀ ਕੋਈ ਨਾ ਸੁਣਦਾ, ਪੰਜਾਬੀਆਂ ਨੂੰ ਉਹਨਾਂ ਦੀ ਆਸ ਦੇ ਉੱਤੇ ਖਰਾ 'ਤੇ ਉੱਤਰ ਕੇ ਵਿਖਾਉਂਦਾ ਮੈਂ ਤੁਹਾਡੇ ਲਈ ਮਿਹਨਤ ਕਰ ਰਿਹਾ। ਹੁਣ ਜਗ੍ਹਾ ਜਗ੍ਹਾ ਦੇ ਉੱਤੇ ਸਿੱਧੂ ਸਾਹਿਬ ਰੈਲੀਆਂ ਕਰ ਰਹੇ ਨੇ, ਜਗ੍ਹਾ ਜਗ੍ਹਾ ਦੇ ਉੱਤੇ ਲੋਕ ਇਹਨਾਂ ਦਾ ਜਿਹੜੇ ਕਾਂਗਰਸੀ, ਕਾਂਗਰਸ ਦਾ ਫਾਇਦਾ ਤਾਂ ਹੋ ਸਕਦਾ ਨਿੱਜੀ, ਮੈਂ ਪਰਸੋਂ ਵੀ ਕਿਹਾ ਸੀ ਇਹਦੇ ਵਿੱਚ ਸਾਡੇ ਲੋਕਾਂ ਦਾ ਕੀ ਫਾਇਦਾ, ਤੂੰ ਪ੍ਰਧਾਨ ਬਣ ਗਿਆ, ਅੱਜ ਉਹ ਮੁੱਦੇ ਹੱਲ ਹੋ ਗਏ ਨੇ, ਉਹੀ ਟਵੀਟ ਤੇਰੇ ਹੁਣ ਵੀ ਹੋਣੇ ਚਾਹੀਦੇ ਤੇਰੀ ਫੇਸਬੁੱਕ ਦੇ ਉੱਤੇ, ਬੇਅਦਬੀ ਦਾ, ਨਸ਼ਿਆਂ ਦਾ, ਨੌਕਰੀਆਂ ਦਾ, ਜੋ ਜੋ ਵੀ ਪੰਜਾਬ 'ਚ ਟਰਾਂਸਪੋਰਟ ਮਾਫੀਆ ਚੱਲਦਾ, ਰੇਤ ਮਾਫੀਆ ਚੱਲਦਾ, ਹੁਣ ਰੇਤ ਦੇ ਉੱਤੇ ਟਵੀਟ ਕਿਸ ਤਰ੍ਹਾਂ ਕਰੇਗਾ? ਰੇਤਾਂ ਵਾਲੀਆਂ ਜਿਹੜੇ ਮਤਲਬ ਉਹ ਤੇਰੀ ਪੱਗ ਦੇ ਲੜ ਬਣ ਗਏ ਨੇ ਹੁਣ ਰੇਤ ਮਾਫੀਆ ਵਾਲੇ, ਹੁਣ ਕਿਸ ਤਰ੍ਹਾਂ ਕਰੇਗਾ? ਕੋਈ ਮੈਨੂੰ ਸਮਝਾਓ ਤਾਂ ਸਹੀ ਨਾ, ਕਿਵੇਂ ਬਦਲਾਅ ਆਊਗਾ, ਕਿਵੇਂ? ਮੈਂ ਅੰਧ ਭਗਤ ਹੈ ਨਹੀਂ ਕਿਸੇ ਦਾ, ਤੁਹਾਨੂੰ ਚੇਤਾ ਮੈਂ ਸਿੱਧੂ ਸਾਹਿਬ ਦੇ ਘਰ ਵੀ ਗਿਆ ਸੀਗਾ ਕਿ ਆ ਨਿਕਲ ਪੰਜਾਬ ਲਈ ਲੜ, ਤੂੰ ਤਾਂ ਸਿਰਫ ਮਤਲਬ ਕਦੀ ਆਪਦੇ ਹੱਕ 'ਚ ਟਵੀਟ ਕਰਤਾ, ਕਦੀ ਕਾਂਗਰਸ ਦੇ ਹੱਕ 'ਚ ਟਵੀਟ ਕਰਤਾ। ਪ੍ਰਧਾਨ ਬਣਨ ਤੋਂ 3 ਦਿਨ ਪਹਿਲਾਂ ਉਹ ਕਹਿੰਦੇ ਨੇ ਕਿ ਆਪ ਵਾਲੇ ਮੇਰੀਆਂ ਫੀਲਿੰਗ ਸਮਝ ਰਹੇ ਨੇ, ਉਹ ਕੇਂਦਰ ਦੇ ਉੱਤੇ ਦਬਾਅ ਹੀ ਪਾਉਣਾ ਸੀ ਨਾ ਜਿਹੜੀ ਕੇਂਦਰ ਕਾਂਗਰਸ ਹੈ, ਹਾਂ ਵੀ ਮੈਨੂੰ ਬਣਾ ਦਿਓ ਨਹੀਂ ਤਾਂ ਮੇਰਾ ਰੁਝਾਨ ਉੱਧਰ ਵੀ ਹੈਗਾ। ਉਹ ਵੀ ਇਹਨੂੰ ਬੜੀ ਬੇਸਬਰੀ ਨਾਲ ਡੀਕ ਰਹੇ ਸੀਗੇ ਕਿ ਸ਼ਾਇਦ ਇਹ ਆ ਜਾਏਗਾ ਅਤੇ ਸਾਨੂੰ ਬਣਿਆ ਬਣਾਇਆ ਮੁੱਖ ਮੰਤਰੀ ਦਾ ਫੇਸ ਮਿਲ ਜਾਏਗਾ। ਔਰ ਸ਼ੁਕਰ ਹੈ ਮੈਂ ਕਹਿੰਦਾ ਇਹ ਉੱਧਰ ਨਹੀਂ ਗਿਆ, ਜੇ ਉੱਧਰ ਚਲੇ ਜਾਂਦਾ ਤਾਂ ਮੇਰਾ ਖਿਆਲ ਉਹਨਾਂ ਦਾ ਵੀ ਬੇੜਾ ਗਰਕ ਹੋ ਜਾਣਾ ਸੀ। ਉਹ ਉਹਨਾਂ 'ਤੇ ਵੀ ਜਿਹੜਾ ਇੱਕ ਦਿੱਲੀ ਚੰਗਾ ਮਾਡਲ ਬਣਿਆ ਫਿਰਦਾ ਨਾ, ਉਹ ਪੰਜਾਬ ਦੇ ਵਿੱਚ ਇੰਨੇ ਇੱਥੇ ਵੀ ਇਹ ਕੁਛ ਨਹੀਂ ਸੀ ਕਰ ਸਕਦਾ, ਇਹਦੇ ਕੋਈ ਵਿਜ਼ਨ ਹੀ ਨਹੀਂ ਇਸ ਬੰਦੇ ਕੋਲੋਂ ਸਵਾਏ ਗੱਲਾਂ ਕਰਨ ਤੋਂ। ਮੈਨੂੰ ਦੱਸੋ ਕੀ ਵਿਜ਼ਨ ਹੈ ਹੁਣ ਤੱਕ, ਤੂੰ ਕੀ ਦੱਸ ਰਿਹਾ, ਕੀ ਤੂੰ ਅਨੈਲਿਸਿਸ ਕੀਤਾ ਕਿ ਪੰਜਾਬ ਦਾ ਕਿੰਨਾ ਪੈਸਾ ਇਕੱਠਾ ਹੋ ਸਕਦਾ? ਆ ਜਿੰਨੇ ਤਿਰਨਾ ਬੱਸਾਂ 'ਚ ਚੜ੍ਹੇ ਫਿਰਦੇ ਨੇ, ਜੇ 6 ਮਹੀਨੇ ਹੀ ਇਹ ਕਰਪਸ਼ਨ ਬੰਦ ਕਰ ਦੇਣ, ਆਪਣੀ ਰੇਤ ਮਾਫੀਆ ਅਤੇ ਦੂਜਾ ਤੀਜਾ ਬੰਦ ਕਰ ਦੇਣ, ਤੂੰ ਦੱਸ ਵੀ 6 ਮਹੀਨਿਆਂ 'ਚ ਮੈਂ ਇੰਨਾ ਰੈਵਨਿਊ ਇਕੱਠਾ ਕਰਤਾ, ਫਿਰ ਤਾਂ ਮੈਂ ਸਮਝਾਂਗਾ ਕਿ ਹਾਂ ਯਾਰ ਤੂੰ ਪੰਜਾਬ ਲਈ ਲੜ ਰਿਹਾ। ਤੁਸੀਂ ਕੋਈ ਉਮੀਦ ਰੱਖਦੇ ਹੋ ਕਿ ਹੁਣ ਟਵੀਟ ਕਰਨਗੇ ਉਸੇ MLA ਜੋ MLA ਬੈਠੇ ਤੁਸੀਂ ਜ਼ਿਕਰ ਕਰ ਰਹੇ ਹੋ ਵੀ ਉਹੀ ਰੇਤ ਖੱਡਾਂ ਵਾਲੇ ਨੇ, ਉਹੀ ਮਾਈਨਿੰਗ ਵਾਲੇ ਨੇ, ਹੁਣ ਟਵੀਟ ਕਰ ਸਕਦੇ ਨੇ ਕਿ ਹੁਣ ਛੁੱਟੀ ਹੋ ਜਾਏ ਟਵੀਟ ਤੋਂ? ਤੁਸੀਂ ਮੇਰੇ ਸਾਥੀ ਹੋਵੋ, ਤੁਸੀਂ ਰੇਤ ਦਾ ਕੰਮ ਕਰਦੇ ਹੋਵੋ, ਮੈਂ ਮਤਲਬ ਤੁਹਾਡੇ ਸਿਰ 'ਤੇ ਮੇਰੀ ਪ੍ਰਧਾਨਗੀ ਟਿਕੀ ਹੋਵੇ ਅਤੇ ਮੈਂ ਮੂਰਖ ਹਾਂ, ਮੈਂ ਤੁਹਾਡੇ ਬਾਰੇ ਟਵੀਟ ਕਰੂੰਗਾ ਆਪਣੀ ਪ੍ਰਧਾਨਗੀ? ਮੂਰਖ ਕੌਣ ਬਣ ਗਏ ਵਿੱਚ ਲੋਕ? ਹੈਂ, ਮੋਰੇ ਤਾਂ ਲੋਕ ਹੀ ਬਣ ਰਹੇ ਨੇ ਨਾ। ਮੈਂ ਫਿਰ ਕਹਿੰਦਾ ਕਿ ਲੋਕ ਅਲਰਟ ਹੋਣ, ਲੋਕ ਸਿੱਧੂ ਸਾਹਿਬ ਜਿੱਥੇ ਵੀ ਜਾਂਦੇ ਨੇ 5-7 ਦਿਨ 'ਚ ਮੈਂ ਵੀ ਇਹਨਾਂ ਦੇ ਜਿਹੜੇ ਜੋ ਕਾਲੇ ਚਿੱਠੇ ਨੇ ਉਹ ਖੋਲਦੇ ਹਾਂ, ਕਿਉਂਕਿ ਇਹਨਾਂ ਨੂੰ ਮੈਂ ਟਾਈਮ ਦਿੱਤਾ ਕਿ ਸਿੱਧੂ ਸਾਹਿਬ 5-10 ਦਿਨ ਦਾ ਟਾਈਮ ਹੈ, ਜਾਂ ਤਾਂ ਵਰਕ ਕਰੋ ਉਸੇ ਤਰੀਕੇ ਪੰਜਾਬ ਲਈ ਲੜੋ, ਅਤੇ ਜੇ ਇਕੱਲਾ ਮਕਸਦ ਪ੍ਰਧਾਨਗੀ ਸੀਗਾ, ਇਸ ਤੋਂ ਬਾਅਦ CM ਬਣਨਾ ਹੀ ਹੈ, ਅਤੇ ਫਿਰ
ਤੁਸੀਂ ਆਪਣੇ ਪ੍ਰਧਾਨ ਬਣ ਲਈ ਵਿਖਾਇਆ 60-70 ਐਮਐਲਏ ਇਕੱਠੇ ਕਰ ਲਏ ਇਟ ਮੀਨ ਸਰਕਾਰ ਤੁਹਾਡੀ ਹੈ ਇਕੱਲਾ ਸੀਐਮ ਕੀ ਕਰ ਸਕਦਾ ਜਦੋਂ 60-70 ਐਮਐਲਏ ਹੋਣਗੇ ਹੁਣ ਦਿਓ ਮਤਲਬ ਡੰਡਾ ਤੇ ਪਾਓ ਉੱਥੇ ਮਤਲਬ ਖਰੂਦ ਵੀ ਆਓ ਭਾਈ 70 ਐਮਐਲਏ ਚੜ ਚੜ ਕੇ ਕੈਪਟਨ ਦੇ ਦੁਆਲੇ ਹੋ ਜਾਓ ਵੀ ਆਹ ਮਸਲੇ ਹੱਲ ਕਰ ਜਿਹੜਾ ਜਿਹੜਾ ਨਸ਼ੇ ਦੇ ਵਿੱਚ ਉਹਨੂੰ ਫੜ ਕੇ ਅੰਦਰ ਕਰ ਜਿਹੜਾ ਜਿਹੜਾ ਬਿਦਵੀ ਵਾਲਾ ਉਹਨੂੰ ਅੰਦਰ ਕਰ ਟਰਾਂਸਪੋਰਟ ਮਾਫੀਆ ਬੰਦ ਕਰ ਸ਼ਰਾਬ ਮਾਫੀਆ ਬੰਦ ਕਰ ਰੇਤ ਮਾਫੀਆ ਬੰਦ ਕਰ ਹੁਣ ਕਰਨ ਮਸਲਾ ਤੇ ਆਪਣੀ ਪ੍ਰਧਾਨਗੀ ਤੱਕ ਸੀ ਜਦੋਂ ਆਪਣੀ ਪ੍ਰਧਾਨਗੀ ਆ ਉਦੋਂ ਲੌਬਿੰਗ ਕਰ ਲਈ ਹੁਣ ਵੀ ਤੇ ਐਮਐਲਏ ਸਿੱਧੂ ਸਾਹਿਬ ਦੇ ਇੱਕ ਗੱਲ ਮੈਂ ਤੁਹਾਨੂੰ ਅੱਜ ਫਿਰ ਭਵਿੱਖਬਾਣੀ ਕਰਦਾ ਕਿ ਇਹ ਜਿਹੜੇ ਐਮਐਲਏ ਇਹ ਮਾਫੀਆ ਚਲਾਉਂਦੇ ਨੇ ਅੱਜ ਤੋਂ ਮੇਰੀ ਤਰੀਕ ਤੁਸੀਂ ਨੋਟ ਕਰ ਲਓ 15 ਦਿਨਾਂ ਬਾਅਦ ਇਹ ਫਿਰ ਕੈਪਟਨ ਕੋ ਜਾਣਗੇ ਉਹਦੇ ਨਾਲ ਵੀ ਫੋਟੋਆਂ ਪੈਣਗੀਆਂ ਇਹਨਾਂ ਦਾ ਕਾਰਨ ਕੀ ਹੈ ਕਿ ਉਹਨੇ ਹੁਣ ਰੇਤਾ ਦੇ ਨੋਟਿਸ ਕੱਢਣੇ ਸ਼ੁਰੂ ਕਰਤੇ ਹੋ ਮੇਰੇ ਖਿਆਲੇ ਇੱਕ ਐਮਐਲਏ ਨੂੰ ਕੱਢਿਆ 2 ਕਰੋੜ ਰੁਪਈਏ ਦਾ ਜਦੋਂ ਉਹਨੇ ਸਾਰਿਆਂ ਦੇ ਉੱਤੇ ਸ਼ਿਕੰਜਾ ਕੱਸਾ ਕਰਤਾ ਤੇ ਇਹ ਤੇ 6 ਮਹੀਨੇ ਨਾ ਆਪਣੇ ਕੰਮ ਨਹੀਂ ਚਲਾਉਣੇ ਇਹ ਤਰਲੇ ਕੱਢਣਗੇ ਉਹਦੇ ਵੀ ਜਾ ਕੇ ਵੀ ਮਹਾਰਾਜ ਸਾਹਿਬ ਸਾਡੇ ਕੰਮ ਚੱਲ ਲੈਂਦੇ ਹੋ ਸਾਡੀਆਂ ਦੁਕਾਨਾਂ ਨਾ ਬੰਦ ਕਰੋ ਆਮ ਆਦਮੀ ਪਾਰਟੀ ਗੱਲ ਕਰੀ ਆਮ ਆਦਮੀ ਪਾਰਟੀ ਦੇ ਬਿਆਨਾਂ ਦੇ ਰਹੇ ਨੇ ਭਗਵੰਤ ਮਾਨ ਨੇ ਵੀ ਗੱਲ ਕਹਿਤੀ ਸੀ ਕਿ ਜੋ ਆਣਾ ਚਾਹੁੰਦੇ ਨੇ ਆ ਸਕਦੇ ਨੇ ਡਿਸੀਜਨ ਬਾਅਦ ਚ ਲਵਾਂਗੇ ਵੀ ਉਹਦਾ ਕਿਹੜਾ ਦੇਣਾ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਵੀ ਖਿੱਚਣਾ ਚਾਹੁੰਦੇ ਸੀ ਪਰ ਗੱਲ ਉਹਨਾਂ ਦੀ ਬਣ ਨਹੀਂ ਪਾਈ ਦਾਲ ਗਲੀ ਨਹੀਂ ਉਹਨਾਂ ਦੀ ਸਿੱਧੂ ਸਾਹਿਬ ਮੈਂ ਉਸ ਦਿਨ ਬੋਲਿਆ ਸੀਗਾ ਕਿ ਸਿੱਧੂ ਸਾਹਿਬ ਬੜੇ ਪ੍ਰੋਫੈਸ਼ਨਲ ਖਿਡਾਰੀ ਨੇ ਉਹਨਾਂ ਨੂੰ ਪਤਾ ਮੈਂ ਕਿਹੜੇ ਮੈਦਾਨ 'ਚ ਖੇਡਣਾ ਕਿਹੜੀ ਟੀਮ ਵੱਲੋਂ ਖੇਡਣਾ ਕਿਹੜੇ ਟਾਈਮ 'ਤੇ ਖੇਡਣਾ ਪੰਡਿਤ ਕੋਲ ਪੁੱਛ ਕੇ ਖੇਡਣਾ ਉਹਨਾਂ ਅਤੇ ਕਿਹੜੇ ਮੁੱਲ ਦੇ ਉੱਤੇ ਖੇਡਣਾ ਉਹਨਾਂ ਨੇ ਆਪਣਾ ਮੁੱਲ ਤੈਅ ਕਰ ਲਿਆ ਉਹਨਾਂ ਨੂੰ ਮਿਲ ਗਿਆ ਜੋ ਉਹਨਾਂ ਦਾ ਟੀਚਾ ਸੀਗਾ ਵੀ ਪ੍ਰਧਾਨਗੀ ਹੁਣ ਉਹਨਾਂ ਦਾ ਅਗਲਾ ਸੁਪਨਾ ਹੈ ਕਿ ਸ਼ਾਇਦ ਪੰਜਾਬ ਦੇ ਲੋਕ ਮੇਰੇ ਚੌਕਿਆਂ ਛੱਕਿਆਂ ਨਾਲ ਹੀ ਮੰਨ ਜਾਣਗੇ ਅਤੇ ਮੈਂ ਸੀਐਮ ਬਣ ਜੂੰਗਾ ਉਹਨਾਂ ਨੂੰ ਵਧੀਆ ਮੌਕਾ ਲੱਗਾ ਜੇ ਉਹ ਆਮ ਆਦਮੀ ਪਾਰਟੀ ਜਾਂਦਾ ਇੱਕ ਨਵਾਂ ਸਟਰਕਚਰ ਜਿਹੜਾ ਉਹ ਖੜਾ ਕਰਨਾ ਪੈਣਾ ਸੀਗਾ ਸਿੱਧੂ ਸਾਹਿਬ ਮਿਹਨਤ ਕਰ ਹੀ ਨਹੀਂ ਸਕਦੇ ਉਹਨਾਂ ਨੂੰ ਇੱਕ ਬਣਿਆ ਬਣਾਇਆ ਜਿਹੜਾ ਕਾਂਗਰਸ ਦਾ ਸਟਰਕਚਰ ਮਿਲਿਆ ਉਹਨਾਂ ਇਸ ਕਰਕੇ ਇਹਨੂੰ ਪ੍ਰੈਫਰ ਕੀਤਾ ਕੈਪਟਨ ਸਾਹਿਬ ਗਏ ਨੇ ਜਦੋਂ ਹੁਣ ਉੱਥੇ ਜਾ ਕੇ ਤਾਜਪੋਸ਼ੀ ਹੋਣੀ ਸੀ ਕਾਂਗਰਸ ਪ੍ਰਧਾਨ ਦੀ ਕੈਪਟਨ ਸਾਹਿਬ ਦੀ ਮਜਬੂਰੀ ਸੀ ਕਿ ਵਾਕਈ ਪਿੱਛੋਂ ਹਾਈਕਮਾਂਡ ਨੇ ਕਿਹਾ ਸੀ ਨਹੀਂ ਤੁਸੀਂ ਜਾਣਾ ਹੀ ਜਾਣਾ ਦੇਖੋ ਪ੍ਰਧਾਨ ਉਹ ਬਣਿਆ ਕੈਪਟਨ ਸਾਹਿਬ ਪਹਿਲਾਂ ਤਾਂ ਕਹਿੰਦੇ ਸੀ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਕਿੱਥੇ ਗਏ ਇਹਨਾਂ ਦੇ ਜ਼ਮੀਰ ਕੈਪਟਨ ਅਮਰਿੰਦਰ ਸਿੰਘ ਦੀ ਪਹਿਲਾਂ ਸਟੇਟਮੈਂਟ ਆਉਂਦੀ ਹੈ ਕਿ ਜਿੰਨੀ ਦੇਰ ਤੱਕ ਮੇਰੇ ਕੋਲ ਜਨਤਕ ਮਾਫੀ ਨਹੀਂ ਮੰਗਦਾ ਮੈਂ ਇਹਦੇ ਨਾਲ ਮੁਲਾਕਾਤ ਨਹੀਂ ਕਰਨੀ ਹੋਰ ਵੀ ਦੋ ਸਾਥੀਆਂ ਨੇ ਕਹਿਤਾ ਸੀ ਅਸੀਂ ਕੈਪਟਨ ਦੇ ਨਾਲ ਖੜੇ ਹਾਂ ਹਾਂਜੀ ਉਹਨਾਂ ਤੇ ਕਹਿਤਾ ਕੈਪਟਨ ਦੇ ਨਾਲ ਖੜੇ ਹਾਂ ਕਿ ਜਿੱਧਰ ਕੈਪਟਨ ਚੱਲ ਜੂਗਾ ਅਸੀਂ ਚਲੇ ਜਾਵਾਂਗੇ ਅਤੇ ਜਿਸ ਦਿਨ ਤਾਜਪੋਸ਼ੀ ਹੋਣੀ ਹੈ ਤੇ ਚਾਬੀ ਫਿਰ ਦਿੱਲੀਓਂ ਘੁੰਮਦੀ ਹੈ ਦਿੱਲੀਓਂ ਉਹਨਾਂ ਨੇ ਕਿਹਾ ਵੀ ਜਾਓ ਇਹਦੀ ਤਾਜਪੋਸ਼ੀ ਦੇ ਵਿੱਚ ਦਿਲ ਇਸ ਤਰ੍ਹਾਂ ਨਹੀਂ ਮਿਲਦੇ ਇਹ ਤੁਹਾਨੂੰ ਵੀ ਪਤਾ ਕਿਤੇ ਦਿਲ ਮਿਲ ਗਏ ਇਹਨਾਂ ਦੋਵਾਂ ਦੇ ਇਹ ਅੱਜ ਨਹੀਂ ਤੇ ਕੱਲ ਛਿਤਰੋ ਛਿਤਰੀ ਹੋਏ ਲੋ ਤੁਸੀਂ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਹੋ ਤੇ ਪੰਡਤ ਦਾ ਬੜਾ ਜ਼ਿਕਰ ਆਉਂਦਾ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਕਿ ਵਾਕਈ ਪੰਡਤ ਕੋਲ ਜਾਂਦੇ ਨੇ ਦੇਖੋ ਮੈਂ ਆਪਣੀ ਗੱਲ ਵੀ ਕਰਾਂ ਮੈਂ ਤੁਹਾਨੂੰ ਕਹਾਂ ਕਿ ਮੈਂ ਕਿਸੇ ਧਰਮ ਨੂੰ ਜਾਂ ਕੋਈ ਕਿਤੇ ਜਾਂਦਾ ਕੋਈ ਗੁਰਦੁਆਰੇ ਮੰਦਿਰ ਮੈਂ ਹਰ ਜਗ੍ਹਾ ਦੇ ਉੱਤੇ ਚਲਾ ਜਾਂਦਾ ਇਹਦੇ ਉੱਤੇ ਮੈਂ ਕਿਸੇ ਦੇ ਕਿੰਤੂ ਪਰੰਤੂ ਕਰਨਾ ਹੀ ਨਹੀਂ ਚਾਹੁੰਦਾ ਉਹਦੀ ਨਿੱਜੀ ਜ਼ਿੰਦਗੀ ਹੈ ਮੇਰਾ ਮਕਸਦ ਕੀ ਹੈ ਜਾਂ ਮੇਰੀ ਸੋਚ ਕੀ ਹੈ ਤੁਸੀਂ ਜ਼ਿਕਰ ਕਰਦੇ ਸੀ ਨਾ ਪੰਡਤ ਦਾ ਮੈਂ ਵੈਸੇ ਗੱਲ ਕਰਦਾ ਕਿ ਹਾਂਜੀ ਮਤਲਬ ਆਪਣਾ ਟਾਈਮ ਕਢਾਉਂਦਾ ਤੁਸੀਂ ਵੀ ਆਪਣੇ ਘਰ ਦਾ ਕੋ ਮੂਰਤ ਕਢਾਉਣਾ ਹੋਵੇ ਤੁਸੀਂ ਕੋ ਮਤਲਬ ਗੁਰੂ ਘਰ ਤੋਂ ਵਾਕ ਲੈਂਦੇ ਹੋ ਜਾਂ ਬੱਚੇ ਦਾ ਨਾਂ ਰੱਖਣਾ ਤਾਂ ਲੈਂਦੇ ਹੋ ਹਰ ਬੰਦੇ ਦੀ ਆਪੋ ਆਪਣੀ ਜਿੱਥੇ ਮਨਸ਼ਾ ਹੈ ਸ਼ਰਧਾ ਉਹ ਕਰੇ ਮੈਂ ਉਹਦੇ ਉੱਤੇ ਇਤਰਾਜ਼ ਨਹੀਂ ਕਰਦਾ ਮੇਰਾ ਮਕਸਦ ਇਹ ਹੈ ਕਿ ਤੈਨੂੰ ਸਰਕਾਰ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਤੈਨੂੰ ਲੋਕਾਂ ਨੇ ਜਿਹੜੀਆਂ ਵੋਟਾਂ ਪਾਈਆਂ ਉਹਦੇ ਬਦਲੇ ਤੂੰ ਕੀ ਪੇ ਕਰਨਾ ਸੀਗਾ ਉਹ ਕੀਤਾ ਕਿ ਨਹੀਂ ਕੀਤਾ ਉਹ ਪੰਡਤ ਕੋ ਜਾਵੇ ਉਹ ਨਜੂਮੀ ਕੋ ਜਾਵੇ ਉਹ ਚਰਚ ਦੇ ਵਿੱਚ ਜਾਵੇ ਇਹ ਇਹਨਾਂ ਚੀਜ਼ਾਂ ਦੇ ਉੱਤੇ ਮੈਂ ਸਵਾਲ ਨਹੀਂ ਕਰਦਾ ਭਿੱਖ ਕੀ ਕਹਿੰਦਾ ਜੇ ਵਾਕਈ ਹੀ ਕਿ ਹੁਣ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਜੇ ਪ੍ਰਧਾਨ ਬਣ ਗਏ ਨੇ ਪੰਜਾਬ ਦੇ ਕਿ ਬਾਕੀ ਮਸਲੇ ਹੱਲ ਹੋਣਗੇ ਬੇਅਦਬੀ ਦਾ ਮਸਲਾ ਸ਼ਰਾਬ ਦਾ ਮਸਲਾ ਸਿੱਖਿਆ ਦਾ ਮਸਲਾ ਪਾਣੀਆਂ ਦਾ ਮਸਲਾ ਕਿਸਾਨੀ ਦਾ ਮਸਲਾ ਖੇਤੀ ਦਾ ਮਸਲਾ ਕਿ ਵਾਕਈ ਹੀ ਹੁਣ ਪੰਜਾਬ ਦੇਖਦਾ ਸਿੱਧੂ ਵਾਲੇ ਪਾਸੇ ਜਾਂ ਸਿੱਧੂ ਵਾਕਈ ਪੰਜਾਬ ਵਾਲੇ ਪਾਸੇ ਦੇਖਦੇ ਨੇ ਪਹਿਲਾਂ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਸੀਗੀ ਪਿਆਸਾ ਕੂਏ ਕੋਲ ਆਉਂਦਾ ਉਸ ਤੋਂ ਬਾਅਦ ਕਿਸਾਨੀ ਆਗੂਆਂ ਨੇ ਵੀ ਕਿਹਾ ਵੀ ਹਲੇ ਇੰਨਾ ਵੱਡਾ ਨਹੀਂ ਤੂੰ ਬਣਿਆ ਇਹ ਸਟੇਟਮੈਂਟ ਆਉਣ ਦੇ ਕੋਲ ਹੈ ਵੀ ਤੂੰ ਇਹ ਗੱਲ ਕਵੇਂ ਉਸ ਤੋਂ ਬਾਅਦ ਉਹਨਾਂ ਨੇ ਫਿਰ ਦਰੁਸਤ ਕੀਤੀ ਆਪਣੀ ਗੱਲ ਕਿ ਵਾਕਈ ਹੀ ਨਵਜੋਤ ਸਿੰਘ ਸਿੱਧੂ ਵਾਲੇ ਹਲੇ ਲੋਕੀ ਦੇਖਦੇ ਨੇ ਕਿ ਸਾਰੇ ਮਸਲੇ ਹੱਲ ਹੋ ਜਾਣਗੇ ਪ੍ਰਧਾਨ ਬਣ ਕੇ ਤੁਸੀਂ ਦੇਖੋ ਬਾਰ ਬਾਰ ਚਲੋ ਕਿਤੇ ਹੋਇਆ ਸਹਿਸ ਬਾਏ ਬਾਰ ਬਾਰ ਕਿਸੇ ਬੰਦੇ ਨੂੰ ਕਹਿ ਕੇ ਆਪਣੇ ਸ਼ਬਦ ਵਾਪਸ ਲੈਣੇ ਪੈਣ ਅਤੇ ਮੈਂ ਉਹਦੇ ਵਰਗਾ ਘਟੀਆ ਕਿਰਦਾਰ ਹੀ ਨਹੀਂ ਗਿਣਦਾ ਕਿ ਤੁਸੀਂ ਆਪਣੀ ਸ਼ੋਹਰਤ ਲਈ ਇੱਕ ਵਾਰੀ ਬੋਲ ਜਾਂਦੇ ਹੋ ਜਦੋਂ ਤੁਹਾਨੂੰ ਅਹਿਸਾਸ ਹੁੰਦਾ ਗਲਤੀ ਹੋ ਗਈ ਹੈ ਅਤੇ ਫਿਰ ਤੁਸੀਂ ਗਲਤੀ ਇੱਕ ਵਾਰੀ ਕਰੋ ਦੋ ਵਾਰੀ ਕਰੋ ਮੈਂ ਕੋਈ ਇਹਨਾਂ ਦੀਆਂ ਗੱਲਾਂ ਨੂੰ ਬਹੁਤਾ ਸੀਰੀਅਸਲੀ ਲੈਂਦਾ ਨਹੀਂ ਮੈਂ ਕੀ ਲੈਣਾ ਇਹਦਾ ਟੱਬਰ ਹੀ ਇਹਦੀਆਂ ਗੱਲਾਂ ਨੂੰ ਸੀਰੀਅਸਲੀ ਨਹੀਂ ਲੈਂਦਾ ਮਸਲੇ ਜਦੋਂ ਹੱਲ ਹੋਣਗੇ ਗਲਤੀ ਉਦੋਂ ਹੈ ਮਸਲੇ ਹੱਲ ਹੋਣ ਚਾਹੇ ਨਾ ਹੋਣ ਸਿੱਧੂ ਸਾਹਿਬ ਉਹਦੇ ਲਈ ਐਫਰਟ ਕੀ ਕਰਦੇ 5-6 ਮਹੀਨੇ ਦੇ ਵਿੱਚ ਅੱਜ ਉਹਨਾਂ ਕੋਲ ਬਹੁਮਤ ਹੈ ਉਹ ਆਪਣੇ ਬਹੁਮਤ ਲੈ ਕੇ ਐਮਐਲਏਆਂ ਦਾ ਬਹੁਮਤ ਲੈ ਕੇ ਕਾਂਗਰਸ ਦੀਆਂ ਜਿਹੜੀ ਉਹਦਾ ਸਟਰਕਚਰ ਹੈ ਉਹਦਾ ਬਹੁਮਤ ਲੈ ਕੇ ਪ੍ਰਧਾਨ ਕੀ ਬਦਲ ਸਕਦੇ ਨੇ ਜਾਖੜ ਸਾਹਿਬ ਦਾ ਤਾਂ ਕਸੂਰ ਹੀ ਕੋਈ ਨਹੀਂ ਉਹਨੂੰ ਬਦਲ ਦਿੱਤਾ ਕੈਪਟਨ ਸਾਹਿਬ ਨੇ ਮਸਲੇ ਹੱਲ ਨਹੀਂ ਕੀਤੇ ਤੇ 70 ਐਮਐਲਏ ਲੈ ਕੇ ਉਹਨੂੰ ਵੀ ਬਦਲ ਦਿੱਤਾ ਉਹਨੇ ਦਰਦ ਬੜੀ ਸਪੀਚ ਵੀ ਦਿੱਤੀ ਉਹਨਾਂ ਨੇ ਉੱਥੇ ਜੋ ਤਾਜ਼ੀ ਹੋਈ ਹੈ ਇੱਕ ਬੰਦੇ ਦਾ ਕੋਈ ਗੁਨਾਹ ਨਾ ਹੋਵੇ
ਜਿਹਨੂੰ ਲੋਕ ਮਤਲਬ ਮਿਹਣੇ ਮਾਰ ਰਹੇ ਹੋਣ ਕਿ ਤੂੰ ਸੌਂ ਖਾਧੀ ਹੈ, ਬਦਲਣਾ ਸੀ ਤਾਂ ਫਿਰ ਤੂੰ ਉਹਨੂੰ ਬਦਲਦਾ ਨਾ, ਤੇ ਤੂੰ ਆਪਣਾ ਕੋ ਮੁੱਖ ਮੰਤਰੀ ਬਣਾ ਲਾ ਜਾਂ ਤੂੰ ਬਣ ਜਾ ਇੰਨੇ ਐਮਐਲਏ ਲੈ ਕੇ। 6 ਮਹੀਨੇ ਤੇਰੇ ਕੋਲ ਨੇ। ਮੈਂ ਸਿੱਧੂ ਸਾਹਿਬ ਦੀਆਂ ਗੱਲਾਂ ਤੁਹਾਨੂੰ ਯਾਦ ਕਰਾ ਦਿੰਦਾ। ਜਦੋਂ ਸਿੱਧੂ ਸਾਹਿਬ ਵਜ਼ੀਰ ਸੀਗੇ, ਸਿੱਧੂ ਸਾਹਿਬ ਦੀ ਅਕਸਰ ਸਟੇਟਮੈਂਟ ਆਉਂਦੀ ਹੁੰਦੀ ਸੀ ਅਖਬਾਰਾਂ 'ਚ, ਮੈਨੂੰ 10 ਦਿਨ ਲਈ ਗ੍ਰਹਿ ਮੰਤਰੀ ਬਣਾ ਦਿਓ, ਮੈਂ 30 ਰੰਗੂ ਕਰ ਦੂੰਗਾ, ਸੁਖਬੀਰ ਵੀ ਅੰਦਰ ਅਤੇ ਵਿਕਰਮ ਵੀ ਅੰਦਰ, ਅਤੇ ਮੈਂ ਉਹਨੂੰ ਕਹਿੰਦਾ ਵੀ ਹੁਣ ਤਾਂ 6 ਮਹੀਨੇ ਆ, ਬਣ ਜਾ ਮੁੱਖ ਮੰਤਰੀ, ਆਪਦੇ ਪਿਓ ਦਾ ਤਾਂ ਕਰਕੇ ਵਿਖਾ ਨਾ ਕੁਛ, ਹੁਣ ਆਪਣੀ ਪ੍ਰਧਾਨਗੀ ਲਈ ਲੋਬਿੰਗ ਕਰ ਲਈ ਅਤੇ ਹੁਣ ਇਹ ਗ੍ਰਹਿ ਮੰਤਰੀ ਬਣਨ ਲਈ ਵੀ ਕਰ ਲਾ, ਆਪਣੀ ਮਰਜ਼ੀ ਦਾ ਲਵਾ ਲਾ ਗ੍ਰਹਿ ਮੰਤਰੀ ਜਾਂ ਆਪ ਲੱਗ ਜਾ, ਕੁਛ ਕਰਕੇ ਤਾਂ ਵਿਖਾਓ ਨਾ ਪੰਜਾਬ 'ਚ, ਜਿੱਥੇ ਜਾਂਦੇ ਨੇ ਤੁਸੀਂ ਸੁਣੋ ਕੀ ਜਾਂਦਾ, ਲੋਕ ਕੀ ਸੁਣਦੇ ਨੇ ਜਾ ਕੇ, ਮਤਲਬ ਤੂੰ ਗਰਮ ਬੋਲ ਰਿਹਾ, ਥੱਲੇ ਤਾੜੀਆਂ ਵੱਜ ਰਹੀਆਂ ਨੇ, ਇਹਦੇ ਨਾਲ ਪੰਜਾਬ ਨੂੰ ਕੀ ਫਾਇਦਾ? ਆ ਪਿੱਛੇ ਜੇ ਵਲਟੋ ਹੀ ਗਿਆ ਮੇਰਾ ਖਿਆਲ, ਸਭ ਤੋਂ ਪਹਿਲੀ ਉੱਥੇ ਰੈਲੀ ਕੀਤੀ ਹੈ, ਅਤੇ ਕੀ ਉਹ ਰਟੇ ਰਟਾਏ ਡਾਇਲਗ ਨੇ ਬੋਲ ਰਹੇ ਨੇ, ਖੋਤਿਆਂ ਦੇ ਅਸਤਬਲ ਨਾਲੋਂ ਅਰਬੀ ਘੋੜਾ ਜਿਹੜਾ ਬੁੱਢਾ ਹੋ ਜਾਵੇ ਉਹ ਤਾਂ ਵੀ ਤਕੜਾ ਹੁੰਦਾ, ਮਤਲਬ ਇਹ ਇਹ ਡਾਇਲਗ ਬਾਰੀਆਂ ਤੈਨੂੰ ਇਕੱਲੇ ਨੂੰ ਥੋੜ੍ਹਾ ਆਉਂਦੀਆਂ ਨੇ, ਤੂੰ ਕੀਤਾ ਕੀ ਆ ਪੰਜਾਬ ਲਈ, ਸਿਰਫ ਇਹ ਗੱਲਾਂ ਸੁਣਾਉਣਾ, ਇਹ ਫਿਲਮੀ ਡਾਇਲਗ ਨੇ, ਤੈਨੂੰ ਵੱਧ ਆਉਂਦੇ ਨੇ ਮੈਨੂੰ, ਮੈਂ ਤੈਨੂੰ ਤੇਰੇ ਮੂੰਹ 'ਤੇ ਕਹਿੰਦਾ, ਤੂੰ ਕੈਪਟਨ ਅਮਰਿੰਦਰ ਸਿੰਘ ਨਾਲ ਲੜਿਆ ਨਾ, ਮੈਂ ਉਹਦਾ ਮਤਲਬ ਸਕਾ ਨਹੀਂ ਹੈਗਾ, ਉਹਨੇ ਵੀ ਪੰਜਾਬ ਨਾਲ ਧੋਖਾ ਕੀਤਾ, ਪਰ ਤੂੰ ਸਮਝਦਾ ਮੈਂ ਉਹਦੀ ਠਿੱਬੀ ਲਾ ਲੂੰਗਾ? ਇਹ ਇਹ ਲੋਕ ਸਿਆਸਤ ਦੀਆਂ ਯੂਨੀਵਰਸਿਟੀਆਂ ਨੇ ਕੈਪਟਨ ਬਾਦਲ, ਮੈਂ ਤੈਨੂੰ ਕਹਿਣ ਲੱਗਾ ਨਵਜੋਤ ਸਿੰਘ ਸਿੱਧੂ, ਊਠ ਜੇ ਬਹਿ ਵੀ ਜਾਵੇ ਤਾਂ ਖੋਤੇ ਨੂੰ ਉੱਚਾ ਹੀ ਰਹਿੰਦਾ, ਇਹ ਗੱਲ ਮੇਰੀ ਯਾਦ ਰੱਖੀ ਤੂੰ। ਨਹੀਂ ਲੱਗਦਾ ਕਿ ਜੋ ਖੁਦ ਕਹਿੰਦੀ ਸੀ ਉਸ ਤੋਂ ਪਹਿਲਾਂ ਕਿ ਮੈਂ ਇਨਸਾਫ ਦਿਲਾਉਂਗਾ ਬੀਜੇਪੀ ਦਾ, ਮੈਨੂੰ ਵੀ ਅੰਦਰ ਕਰ ਦੂੰਗਾ, ਇਹਨੂੰ ਵੀ ਅੰਦਰ ਕਰ ਦੂੰਗਾ, ਹੁਣ ਦਿਨ ਆ ਗਏ, ਤੁਸੀਂ ਸਵਾਲ ਕਰ ਰਹੇ ਹੋ ਅੱਜ ਸਿੱਧੂ ਸਾਹਿਬ ਨੂੰ ਕਿ ਵਾਕਿਆ ਲੱਗਦਾ ਹੁਣ ਉਹ ਕਦ ਦਿਖਾਣਗੇ ਕਿ ਸਾਰੀ ਉਹ ਇੱਕ ਸਿਆਸੀ ਸਟੰਟ ਸੀ ਵੀ ਮੈਂ ਲੋਕਾਂ ਵਿੱਚ ਚਲਾ ਜਾਵਾਂ, ਲੋਕਾਂ ਤੱਕ ਗੱਲ ਆ ਜਾਵਾਂ, ਬੰਨਾ ਕੁਛ ਹੈ ਨਹੀਂ, ਪਰ ਲੋਕਾਂ ਨੂੰ ਦੱਸਵਾਂ ਅੱਜ ਬੰਨ ਵੀ ਗਏ ਨੇ ਕਿ ਵਾਕਈ ਹੁਣ ਲੱਗਦਾ ਕਿ ਉਸ ਚੀਜ਼ਾਂ 'ਤੇ ਖੜਾ ਉਤਰਨਗੇ ਜੋ ਪਹਿਲਾਂ ਹੀ ਸਟੇਟਮੈਂਟ ਸੀ 2-3 ਸਾਲ ਪਹਿਲਾਂ ਦਿੰਦੇ ਸੀ। ਅੱਜ ਤੁਸੀਂ ਦੇਖੋ ਸਿੱਧੂ ਕੋ ਤਾਕਤ ਦੀ ਕਮੀ ਹੈ, ਜਿਹੜਾ ਬੰਦਾ 2 ਬੱਸਾਂ ਪੂਰੀ ਵਿਧਾਨ ਸਭਾ ਦਾ ਬਹੁਮਤ ਉਹਦੇ ਘਰ ਢੁੱਕਿਆ ਹੋਵੇ, ਉਹ 2 ਬੱਸਾਂ ਭਰ ਕੇ ਉਹਨਾਂ ਨੂੰ ਦਰਬਾਰ ਸਾਹਿਬ ਮੱਥਾ ਟੇਕਣ ਗਿਆ ਹੋਵੇ, ਕਿਹੜੀ ਤਾਕਤ ਦੀ ਕਮੀ ਹੈ ਨਵਜੋਤ ਸਿੰਘ ਸਿੱਧੂ ਕੋਲ? ਅੱਜ ਕਿ ਅੱਜ ਉਹਨੂੰ ਕੋ ਕਰਾਵੇ ਬੇਅਦਬੀ ਦਾ ਮਸਲਾ, ਅੱਜ ਉਹ ਕਹਿੰਦੇ ਹਾਈਕੋਰਟ 'ਚ ਇੱਕ ਲਿਫਾਫਾ ਬੰਦ ਹੈ ਜਿਹਦੇ 'ਚ ਨਸ਼ੇ ਦੇ ਸਮਗਲਰਾਂ ਦੇ ਨਾਂ ਨੇ, ਅੱਜ ਖਲਾਵੇ ਕੁਛ ਕਰਕੇ ਤਾਂ ਵਿਖਾਵੇ ਪੰਜਾਬ ਨੂੰ। ਆ ਰੋਜ਼ ਆ ਮਾਫੀਆ ਟਰਾਂਸਪੋਰਟ ਮਾਫੀਆ ਚੱਲਦਾ, ਇੱਕ ਇੱਕ ਨੰਬਰ ਵਾਲੀਆਂ 10-10 ਬੱਸਾਂ ਜਿਹੜੀਆਂ ਉਹ ਰੋਡ ਦੇ ਉੱਤੇ ਚੱਲਦੀਆਂ ਨੇ, ਅੱਜ ਸਿੱਧੂ ਸਾਹਿਬ ਉਹ ਬੰਦ ਕਰਨ ਦੇਣ, ਐਸਟੀਸੀ ਨੂੰ ਆਰਡਰ 'ਤੇ ਦੇ। ਅੱਜ ਜਿਹੜਾ ਉਹ ਟਰਾਂਸਪੋਰਟ ਮਿਨਿਸਟਰ ਹੈ ਉਹਦੇ ਘਰ ਵੀ ਗਏ ਨੇ, ਉਹ ਜਿਹੜੇ ਰਜ਼ੀਆ ਸੁਲਤਾਨਾ ਨੇ ਉਹਨਾਂ ਨੂੰ ਮਿਲ ਕੇ ਆਏ ਨੇ, ਅਤੇ ਕਰਾਉਣ ਬੰਦ। ਆ ਮਾਈਨਿੰਗ ਮਿਨਿਸਟਰ ਆ ਸਾਡੇ ਸ਼ਹਿਰ ਵਾਲਾ ਵੱਡਾ ਚੋਰ ਹੈ, ਸੁੱਖ ਸਰਕਾਰੀ ਆ, ਉਹ ਵੀ ਇਹਦੀ ਬੱਸ 'ਤੇ ਚੜਿਆ, ਅੱਜ ਉਹਨੂੰ ਕਰੇ ਦਾ ਹੈ ਤਾਂ ਵੀ ਮੈਂ ਇੱਕ ਟਰਾਲੀ ਨਹੀਂ ਨਿਕਲਣ ਦੇਣੀ ਨਜਾਇਜ਼ ਜਿਹੜੀ ਆ ਰੇਤ ਦੀ, ਜੇ ਨਿਕਲੂਗੀ ਤਾਂ ਇਸ ਭਾਅ 'ਤੇ ਨਿਕਲੂਗੀ, ਲੋਕਾਂ ਨੂੰ ਸਸਤੀ ਮਿਲੇ, ਅਤੇ ਕਰਕੇ ਕਰਕੇ ਵਿਖਾਵੇ ਨਾ ਕੁਛ। ਹੁਣ ਕਿਹੜੀ ਚੀਜ਼ ਦੀ ਕਮੀ ਹੈ, ਮਤਲਬ ਕਿਉਂ ਹੁਣ ਕਰ ਕਿਉਂ ਨਹੀਂ ਰਹੇ ਕੁਛ? ਲੋਕ ਆਮ ਲੋਕ ਹੀ ਕਰਨ, ਆਮ ਲੋਕਾਂ ਕੋਲ ਅਸੀਂ ਹੁਣ ਗੱਲਬਾਤ ਕਰਦੇ ਹਾਂ, ਆਮ ਲੋਕਾਂ ਨੂੰ ਇੱਕ ਹੀ ਗੱਲ ਕਰਨੀ ਵੀ ਸਾਨੂੰ ਪਹਿਲਾਂ ਪਿੰਡਾਂ ਵਿੱਚ ਘੁਆ ਜਾਂਦੇ ਵੀ ਕਿਸਾਨੀ ਮੋਰਚੇ ਦਾ ਹੱਲ ਕੀ ਹੈ, ਕੌਣ ਹੱਲ ਕਰਕੇ ਦਊਗਾ, ਕਿਹੜੀ ਸਿਆਸੀ ਪਾਰਟੀ ਹੱਲ ਕਰਕੇ ਦਊਗੀ, ਉਸ ਤੋਂ ਬਾਅਦ ਦੇਖਾਂਗੇ ਅਸੀਂ ਅੱਗੇ ਕਿਹਨੂੰ ਚੁਣਨਾ। ਅੱਜ ਵੀ ਕਿਸਾਨੀ ਮੋਰਚਾ ਉੱਥੇ ਹੀ ਖੜ੍ਹਾ, ਕਿਸਾਨੀ ਮੋਰਚੇ 'ਚ ਕਾਸ਼ ਇਹਨਾਂ ਜੋ ਲੱਗਿਆ ਹੁੰਦਾ, ਲੱਗਦਾ ਕਿ ਕੁਛ ਨਾ ਕੁਛ 'ਤੇ ਇੱਕ ਚਿੰਗਾਰੀ ਦਿਖਾਈ ਦਿੰਦੀ। ਦੇਖੋ ਕਿਸਾਨੀ ਮੋਰਚੇ ਦੇ ਵਿੱਚ ਆ ਸਿੱਧੂ ਸਾਹਿਬ ਵੀ ਸਟੇਟਮੈਂਟ ਦੇ ਰਹੇ ਸੀਗੇ ਕਿ ਕੀ ਇਹਨਾਂ ਨੇ ਕਿਹਾ, ਉਹ ਪਿਆਸਾ ਕੁਵੇਂ ਕੋਲ ਪਿਆਸਾ, ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਅਤੇ ਉਹ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਦੀ ਤਸੱਲੀ ਕਰਾ ਰਹੇ ਨੇ ਬੋਲ ਬੋਲ ਕੇ। ਤੁਸੀਂ ਕੰਮ ਕਰੋ ਨਾ ਸਿੱਧੂ ਸਾਹਿਬ, ਮੈਂ ਤੁਹਾਡਾ ਹੀ ਸ਼ੇਰ ਬੋਲਣ ਲੱਗਾ ਕਿ ਤਾਲੀਮ ਕਾ ਸ਼ੋਰ ਇਤਨਾ, ਤਹਿਜ਼ੀਬ ਕਾ ਗੁਲ ਇਤਨਾ, ਬਰਕਤ ਕਿਉਂ ਨਹੀਂ ਹੋਤੀ ਤੁਹਾਡੀ ਨੀਅਤ ਮੇਂ ਖਰਾਬੀ ਹੈ। ਇਹੀ ਹੁਣ ਤੁਹਾਡੇ 'ਤੇ ਟੁੱਟਦਾ ਕਿ ਹੁਣ ਇੰਨਾ ਕੁਝ ਹੈ, ਤਾਕਤ ਵੀ ਹੈ, ਸਾਰਾ ਕੁਝ ਵੀ ਹੈ, ਲਿਆਕਤ ਵੀ ਹੈ, ਅਤੇ ਕਰਾਓ ਪੰਜਾਬ ਦੇ ਮਸਲੇ ਹੱਲ। ਤੁਸੀਂ ਤਾਂ ਕਿਸਾਨਾਂ ਨੂੰ ਵੀ ਕਹਿ ਰਹੇ ਵੀ ਖੂਹ ਜਿਹੜਾ ਉਹ ਪਿਆਸੇ ਕੋਲ ਆਉਂਦਾ, ਅਤੇ ਉਹ ਤੁਹਾਨੂੰ ਕੋਈ ਪਸੰਦ ਕਿਹੜਾ ਬੰਦਾ ਤੁਹਾਡੀ ਤੁਹਾਡੇ ਲਹਿਜੇ ਨੂੰ ਕਰ ਰਿਹਾ, ਤੁਹਾਡੇ ਤਰੀਕੇ ਨੂੰ ਕਰ ਰਿਹਾ, ਕਰਨਾ ਕਿਉਂ ਨਹੀਂ ਚਾਹੁੰਦੇ ਤੁਸੀਂ? ਕੰਮ ਕਰਕੇ ਦਿਖਾਓ ਨਾ ਹੁਣ। ਇਹੀ ਤਾਂ ਮੈਂ ਕਿਹਾ ਸੀਗਾ ਕਿ 5-7-10 ਦਿਨ 'ਚ ਹੁਣ ਆਪਣੀ ਰੂਟੀਨ ਬਣਾ। ਇਹ ਨਹੀਂ ਕਿ ਪਿੰਡਾਂ 'ਚ ਜਾਣਾ ਭੰਡਾ ਵਾਂਗੂ, ਅਤੇ ਲੋਕ ਮਤਲਬ ਉੱਥੇ ਜੌਕਰ ਨੂੰ ਵੇਖਣ ਆ ਜਾਂਦੇ ਨੇ, ਅਤੇ ਤੈਨੂੰ ਤੂੰ ਸਮਝਦਾ ਉਹਨਾਂ ਨੂੰ ਵੋਟ 'ਚ ਕਨਵਰਟ ਕਰ ਲਏਗਾ ਤੂੰ? ਇਹ ਨਹੀਂ ਪੋਸੀਬਲ ਹੈਗਾ। ਹੁਣ ਕੰਮ ਕਰਕੇ ਦਿਖਾ ਅਤੇ ਵੋਟ ਫਿਰ ਪੈਣੀ ਹੈ। ਅੱਛਾ ਇੱਕ ਕਿ ਲੱਗਦਾ ਵੀ ਲੋਕ ਵਾਕਈ ਹੀ, ਮੈਂ ਹੁਣ ਲੋਕਾਂ ਦੀ ਗੱਲ ਕਰਨਾ ਵੀ ਜੋ ਤੁਸੀਂ ਤੱਤਾ ਬੋਲਦੇ ਹੋ ਸਟੇਜ ਤੋਂ, ਮੈਂ ਇਹਨੂੰ ਵੀ ਅੰਦਰ ਕਰ ਦੂੰ, ਉਹਨੂੰ ਵੀ ਅੰਦਰ ਕਰ ਦੂੰ, ਕਿ ਲੋਕ ਭਰਮਾਏ ਜਾਂਦੇ ਨੇ ਕਿ ਸਿੱਧੂ ਸਾਹਿਬ ਜੋ ਤੱਤਾ ਬੋਲਦੇ ਨੇ ਉਹਨਾਂ ਨੂੰ ਪਤਾ ਕਿ ਇਹ ਚੀਜ਼ਾਂ ਕਰਕੇ ਲੋਕਾਂ ਕੋਲੋਂ ਮੈਂ ਵੋਟਾਂ ਲੈ ਲੂੰਗਾ ਜਾਂ ਲੋਕਾਂ ਵੱਲੋਂ ਵੋਟਾਂ ਮੈਂ ਖਿੱਚ ਲੂੰਗਾ, ਕਿ ਵਾਕਈ ਲੋਕ ਵੀ ਉਸ ਪਾਸੇ ਚਲੇ ਜਾਂਦੇ ਨੇ? ਲੋਕ ਸੋਚਦੇ ਨੇ ਵੀ ਠੀਕ ਹੈ ਯਾਰ ਇਹ ਬੋਲ ਤਾਂ ਰਿਹਾ, ਪਰ ਇਹਦੇ ਆਉਣ ਵਾਲੇ ਸਮੇਂ 'ਚ ਕਰਨਾ ਕੀ ਜਾਂ ਕੀਤਾ ਕੀ ਹੈ? ਦੇਖੋ ਬੋਲਣ ਨਾਲ ਕੀ ਹੁੰਦਾ, ਤੁਸੀਂ ਸ਼ਬਦ ਉਹ ਬੋਲੋ ਜਿਹੜੇ ਤੁਸੀਂ ਪੂਰੇ ਕਰ ਸਕੋ। ਆ ਮੈਂ ਤੁਹਾਨੂੰ ਦਿਖਾ ਹੀ ਦਿੰਦਾ, ਸਿੱਧੂ ਸਾਹਿਬ ਨੇ ਇੱਕ ਮੇਰਾ ਖਿਆਲ 10 ਕੁ ਦਿਨ ਪਹਿਲਾਂ ਟਵੀਟ ਕੀਤਾ ਸੀਗਾ, ਉਹਦੇ ਵਿੱਚ ਉਹ ਕੀ ਕਹਿੰਦੇ ਨੇ ਕਿ ਸੁਖਬੀਰ ਦਾ ਜਿਹੜਾ ਸੁੱਖ ਵਿਲਾਸ ਹੋਟਲ ਹੈ, ਜਿੰਨਾ ਚਿਰ ਉਹਨੂੰ ਮੈਂ ਸਰਕਾਰੀ ਹਸਪਤਾਲ ਦੇ ਵਿੱਚ ਅਤੇ ਜਾਂ ਜਿੰਨਾ ਚਿਰ ਉਹਨੂੰ ਮੈਂ ਸਰਕਾਰੀ ਸਕੂਲ 'ਚ ਨਹੀਂ ਬਦਲ ਦਿੰਦਾ, ਉਨਾ ਚਿਰ ਮੈਂ ਚੈਨ ਨਾਲ ਨਹੀਂ ਬੈਠੂੰਗਾ। ਇਹ ਪੋਸੀਬਲ ਹੈ? ਤੁਹਾਡਾ
तो उन्होंने मैं कह सकता मैं सरकार के मुख्यमंत्री भी बन जाके तुहाडा घर मैं हॉस्पिटल च बदल दूंगा फलाना यह जी वाहियात तुम गल क्यों कर दोगे सिर्फ लोगों को भरमाण वास्ते सुख विलास में आ मैं तेरे ना पहला जाना वो गेट के उत्ते भावें मैं गाड़ी गोली बजे आनू करके विखा मतलब बंद क्यों लोगों इस तरह भरमाते हो आ एडा वा ट्वीट सगा इन्हों की आ फेसबुक के उत्ते कि तुम मतलब मैं इन सुख विलास में बदल दो योजना गल् करनिया वाहियात गल् करनिया जिन्ह का बेस ही कोई नहीं है और लोगों को समझते हो भी तो मगर लग जाएंगे ये नहीं है गल मैं उस दिन भी कहा कि लोग जोड़ा पेट है हूँ चौकिया छिक्या नहीं भरना हूँ लोगों का पेट जोड़ा पंजाब का ढिड जोड़ा भरना वो ट्रांसपोर्ट जी माफिया चल रहा वो बंद करना भरना रेत माफिया बंद करना भरना लीकर माफिया जी शराब दो नंबर की निकल के आँगी उन्होंने बंद करना भरना तो कम करके विखाओ ना यार। अच्छा मैं एक स्पष्ट सवाल है कि वाकई सिद्धू मसले हल कर लेंगे जो चीज़ों कहते आए हैं आने वाले समय हूँ शायद जो चलता होंगे तो आने वाले समय में रैलियां भी अनुमति दे दी जाएगी मसले हल हो जाएंगे कांग्रेस का प्रधान बनने के नाल पंजाब का सिद्धू कर लेंगे मसले हल 1% भी नहीं मैं हूँ लोग कई कहें जी इन टाइम देना चाहिए तो दिता है ना इन 10-15 दिन का टाइम तू करके विखाना पंजाब के मसले हल नहीं हो सकते पहली गल तो जे तू पंजाब के मसले हल कराने ने तो तेरा तो जो सीएम का कोआर्डीनेशन बहुत ज़्यादा जरूरी है तो इट कुत्ते का वैर है मतलब एक दूजे को वेख नहीं सिखाते किवें मसले हल करोगे मैं तरीका तो समझाओ ना तुम मतलब सुलझे पत्रकार हो तुम मैं दसो मैं भी इतने यकीन कर लिया मैं दसो कि तरीके मसले हल कर लेगा पंजाब में जो तो सवाल चुकते हैं भी छे दो छह मसले हल नहीं होंगे नहीं बुद्धिजीवी या विद्वान कह भी देंगे चीज़ा मैं कह रहा कि ये उत्ते बवे हूँ कैप्टन अमरिंदर सिंह को जाए उत्थे पहली गल तो अपनी सीएम की जोड़ा नबेड़ा करन वह कहेगा मैं दोबारा बनना ये कहेगा हूँ मैं बनना इतों ही इन्हों की लड़ाई है जो दोवें जने कट्ठे हो जाए पंजाब में सिरद ने उन्हें भी सहु चुकी है मैं कैप्टन भी कहना कि तुम सहु चुकी सी सीएम पद अगली बारी मिलता ना मिले कम से कम गुरु घर की सहु तो पूरी करो ना यार नहीं तो ये तुहाडियां कई पीढ़ियां ने पे करना यदा जो हरजाना भुगतना पैना है तुहानू तुसी बैठो तुसी दसो भी आ पंजाब दे मसले ने ते इस तरीके हल हो सकते हैं पंजाब दे मसले इन्हां को हल नहीं हो सकते इत्थे कंध दे उत्ते लिख लो कारण की है कि जिन्ना MLA दे सिर ते सरकार टिकी है सब तो वड्डे माफिया तो उन्हें किवें हल कराउणगे मैनू तरीका दसो ना मैनू तो समझ नहीं आउंदा तो इत्थे कई सिद्धू भगत भी हैगे ने सिद्धू नूं कम कर लैंदे हो जी मैं दित्ते इहनूं 15 दिन कर लवे कम कई कहणगे भी तुसी भी बोलदे हो तो मैं मतलब जे कोई मुद्दा चुकना तो मैं कई फड़ के थोड़ी पुट्टना जमीन दे विचों मैं बोल के चुकांगा ना मतलब जे मैं बोलदा तो तुहाडे ध्यान च आउंदे ने मुद्दे इत्थे तो मतलब किंतु परंतु तो जिहड़ा मर्जी करी जावे मैनूं तरीका दसो मुद्दा चुकण दा जे बोलांगे नहीं तो किद्दां मुद्दा चुके जाऊ मुद्दे को कंधां चों थोड़ी निकल आउणे ने अपने आप दसो सिद्धू साहब नूं टाइम दित्ता इह 10-15 दिनां च कम करके विखाउण। अच्छा नवजोत सिंह सिद्धू मेरा आखिरी सवाल है कि आपने कई भी प्रैस कॉन्फ्रेंस गल कह भी चुके हैं कि मेरे कोई भी करप्शन का इल्जाम नहीं है जो तुम कह रहे हो कि सुखजिंदर सिंह रंधावा तुम्हें फाइल दे के गए हैं कदों जनता करोगे फिर मैं क्या सुखजिंदर सिंह रंधावा कहें अमृतधारी बंदे ने कहें कि मैं मतलब गुरु घर को बड़ा मानता वा लो मेरा उन्होंने चैलेंज है वो गुरु घर की सहु खाण ना खाण गुरु घर वाल हाथ करके कह दे भी उन्होंने नहीं पता भी सिद्धू की करप्शन हैगी सिद्धू दी फाइलां हैगियां ने तो लो मैं सारिया फाइलों छड़ियाँ नहीं तुसी करोगे जनतक फाइल 100% करांगा जी मैं फिर कहना कि मैं परसों बोलिया सी मैनू बड़ी दुनिया ने कहा इनू 5-10 दिन टाइम दो काम करन दा दित्ता अज किन्नी तरीक है मेरे ख्याल 25-26 हो गई है तो मैं अगले महीने के पहले वीक दे विच दा नैक्सट वीक च मैं सारा कुछ तत्थ सामने रख देंगा और तसली ना पुछांगा कि सिद्धू साहब आ तुहाडी घर दी दे सैन ने आ तुहाडे पीए दे सैन ने आ तुहाडे ही मसले ने सारे आ तुहाडे वेले ही एडे एडे वड्डे जिहड़े बिल्डरां नूं फायदा मिले ने मैं सारा कुछ पुछांगा और तत्था ना दसांगा कोई मूंह जबानी थोड़ी दसांगा मतलब पेपर दसांगा मैं प्रैस च बहना तुसीं लोग मैनूं जीन थोड़ी दोगे जे मैं कल्ला मूंह जबानी सवाल कर जाऊंगा बिना पेपर वेखे कल नूं मैं अपने तो कोई मतलब केस थोड़ी कराउणा मैं बिल्कुल फैक्ट दे नाल लोकां नूं दसांगा उस तों बाद भी लोग कितें यकीन करी जाण तां फिर मतलब रब ही रखा है सूबे दा। श्रोमणी अकाली दल ते आम आदमी पार्टी कित्थे देखदे हो की लगदा तुसीं श्रोमणी अकाली दल ते कांग्रेस नूं हुण कह दे हो भी इह नहीं आणी चाहीदी आम आदमी पार्टी बारे तुहाडा की विचार है कि मनदीप सिंह मन्ना भी किसी सियासी पार्टी विच जा रहे ने? देखो श्रोमणी अकाली दल का तो मैं कह रहा कि उन्होंने जो कद बनना चाहिए सी वो बनया ही नहीं 14 सीटा उन्होंने मिली सी तो मैं तो अज किसी ना मजाक च गल कर रहा सी इन्हां दे बंदे को बैठे सीगे मैं उन्होंने कहा मैं कहा तुहाडे नाल ते होनी तुसीं बसपा नूं 23 जित्तियां हो सकदा वो तुहाडे तों वध जित जाण तुहाडियां उत्तों भी घट जाण सीटा मतलब ये हालात तुहाडे होण दे सार ने। और रही आम आदमी पार्टी की गल मैं स्पष्ट आम आदमी पार्टी वालों भी कहा कि मत सोचो पंजाब तो तुहाडी हवा हवा यह है कि लोग इन्ह दोवों तो छुटकारा चाहते हैं वो सिद्धू भी कला अगे लग जाता ना अपनी पार्टी बना के तो हो सकता वो मगर लग जाते और आम आदमी पार्टी का जोड़ा मतलब विजन है वह की है तुम की समझते हो कि आम आदमी पार्टी के जोड़े दिल्ली बैठे लीडर ने उन्होंने पंजाब का बहुत ज़्यादा दर्द है नहीं है उन्होंने को मौका
उन्हां कोल दिल्ली पावर नहीं हैगी बहुती, वो पंजाब च सरकार बना के एक मॉडल सैट करना चाहते हैं, वो मॉडल दिखा के वो मोदी नूं टक्कर देना चाहते हैं, ये उन्हां दा विजन है। तो ये कोई माड़ा विजन नहीं है, मैनूं कहिंदा साडे पंजाब दा ते च फायदा ही है ना कि वह पंजाब लई करना चाहते हैं, दिल्ली मॉडल सैट करना चाहते हैं, ये उन्हां दी सोच है। मैं केजरीवाल नूं भी कहिंदा कि तेरे कोल भी लास्ट मौका, इस तो बाद जे पंजाब च सरकार ना बनी तेरे को मॉडल किसी सूबे च सैट ना होया तो फिर सिर्फ दिल्ली जोगा ही है तू, फिर मतलब प्रधानमंत्री लैवल ते नहीं जा सकता। एक मॉडल तो देना पऊगा ना जिथे तेरे को पूरी ताकत होवे। और साढ़े लोग भी चाहते हैं कि यार बदलाव आना चाहिए। रही मेरी गल, मैं अगे भी बार बार कहा, कैप्टन अमरिंदर सिंह ने भी मैंने बुलाया सी, पर मैं जमीर मार के समझौते नहीं कर सकता अपनी जिंदगी कुछ बना। समझौता कल ही बुलाया सी कोई गल? हाँ जी बिल्कुल। मैनू तुसी की सोचते हो कि मैनू को पार्टी वाला कह रहा तू साडे नाल ना? कहड़ी पार्टियां पंजाब दे विच ने? कांग्रेस, अकाली दल, जिहड़ियां भी पार्टियां पंजाब च सरगर्म ने मैनू अप्रोच करदियां ने। पर मैं जिंदगी च मैं फिर कहना कि कुछ बना चाहे ना बना, अपना जमीर मार के, अपना मतलब मन का चैन, जो मेरी कॉन्शियस, जो मैं गुरु घर जाके मतलब अरदास करदा, जो उत्थों रब मैनू इन्ना बल ते इन्नी शौहरत ते इन्नी ताकत बख्शदा, मैं उत्थों मुख नहीं मोड़ सकता। और मैनू अपना समझौता करके किसी नाल जाना पवे अपने निजी हितों लई, तो मैं कभी भी नहीं जाऊँगा। आम आदमी पार्टी की गल चलती, मैं पहला भी उन्होंने कहा कि किसी को सीएम फेस से अनाउंस करो ना, चाहे कोई भी है, भगवंत मान है, कोई भी है, दसो ना असी कि अगवाई कबूलनी है। मैं को अंध भगत बन के जाना नहीं। दूजा तुहाडा विजन की है? तुसी 300 बत्ती जी कर रहे हो, मेरी सोच वो नहीं हैगी कि तुसी बत्ती सानू फ्री दो, साडे लोगों नू कारोबार दो, साडे पंजाब दा जिहड़ा रुजगार है रेवन्यू साडे लोगों के उत्ते लाओ, सानू यतीम ना दुनिया के नक्शे के उत्ते बनाओ कि इन्हां नू फ्री मिल रहा बत्ती, इन्हां नू आटा फ्री मिल रहा, इन्हां नू दाल फ्री मिल रही है, इहो जिहा कोई विजन लैके आओ भी तुसी ये ट्रांसपोर्ट माफिया के उत्ते की इहदा बजट कढ़िया कि किन्ने बच्चों नौकरियां मिल सकदियां ने, किन्ना पंजाब दा रेवन्यू इकट्ठा हो सकता, रेत जे सरकारी तौर पर कढ़ी जाए जां इहदी ब्लैक मार्केटिंग बंद होवे ते किन्ने बच्चों नू रुजगार मिल सकदा, किन्ना इहदा रेवन्यू बन सकदा, शराब दे जे ठेके सरकारी हुण हरियाणे जाओ, मेरा ख्याल एक बस भी जिहड़ी उह प्राइवेट नहीं हैगी, 5000 बस साडे पंजाब दे विच करीब करीब चलती है, ते वड्डी बस वाला मेरा ख्याल है 5000 तों थल्ले दिहाड़ी नहीं पाउंदा होणा, ते 5000 नू 5000 नाल मतलब तुसी इह गुणा करके वेखो किन्ना रेवन्यू पंजाब नू मिल सकदा इहदे नाल, बच्चों नौकरियां, कोई चैकर, कोई कनैक्टर, कोई बस ड्राइवर, कोई पीएन, कोई दफ्तर तुहाडे चलणगे, कोई इहो जिहा विजन लैके आओ। तो मैं स्पष्ट सवाल है कि मनदीप सिंह मन्ना आजाद उम्मीदवार के पक्षों चोणां लड़ सकते हैं? जो पार्टियां अप्रोच कर रही हैं मनदीप सिंह मन्ना नहीं जाना चाहते, आजाद उम्मीद के तौर पर देख सकते हैं तुहानू आने वाले समय 2022 दे विच? देखो मैं इस समय के गर्भ च है। मैं पहली गल तो तुहानू दस दवां कि मेरा कला टीचा हैगा ही नहीं कि मैं इलैक्शन लड़नी है, मैं MLA बन जा, मैं MP बन जा। मेरे इलाके च मेरे नालों चंगा बंदा, मेरे दिल नूं टुंबण वाला कि मेरे नालों ज़्यादा लियाकत वाला है, मेरे नालों पढ़िया लिखा, उच्च तुसी भी होवो तो मैनूं बनन दी लोड़ ही नहीं है कि मैं तुहाडी मदद करूँगा। मतलब मैं कल्ला ये टीचा नहीं लैके चलिया, जिन्नी सेवा मेरे को अपने सूबे की हुंदी है, जिथे कितें भी मेरे को जो बोलिया जाता, जिथे कितें जाके मैं किसी की हैल्प कर सकदा, कोई मुद्दा चुक के, किसी की वैसे करनी है, एक दूजे का मेल मिलाप करा के, कई लोग दानी भी ने, मेरे को जो सरदा बनता अपने मैं सूबे लिए योगदान पाँदा रहना। और जिन्ना चिर तक मेरे सवास चलते हैं, मेरे सह चलते हैं, अपना जो रूप है मैं वो अदा करता रहा। आखिरी कमेंट SGPC बारे की कहना चाहते हो? पुरातन हम बिल्डिंगा मिली से उस बाद उसको लैके उत्थे कोई व्यक्ति की आपस झड़प भी हो जाती है, SGPC बारे की कमेंट करना चाहते हो? गुंडागर्दी नहीं चाहिए। उत्थे देखो लंगर चलता सी, उन्होंने लोगों मैनू भी बड़ी अप्रोच की, पर इन्हें कहा जी असी उत्थे जोड़ा घर बनाना, मैं वो उत्ते मतलब गया नहीं, जो मैनू वो बहुती समझ नहीं सी। हुण जिद्दण उन्हें पुट पटैया उत्थे शुरू किया तो थल्लो इतिहासक जिहड़ियां इमारतां निकलियां ने, जे श्रोमणी कमेटी कोले इतिहास ही नहीं हैगा, उन्हां नूं जानकारी नहीं हैगी, तो फिर वो कादी श्रोमणी कमेटी चलाउण डए ने। मतलब ये लोग फिर मतलब धब्बा ने इस पंथ दे उत्ते जिन्हां नूं इन्नी नॉलेज नहीं हैगी। तुसीं देखो अपनी मर्जी दे नाल SGPC नूं चलाउंदे ने, 328 जिहड़े सरूप गैब होए, तुहानूं चेता होएगा 267 पहलां गैब सीगे जिन्हां दा मसला सी, सब तो पहलां उह मनदीप सिंह मन्ने ने मसला चुकिया सीगा। और मैं कहा सीगा कि बहुत ज़्यादा जदों लोग मेरे ते प्रैशर पाउंदे ने कि इशू है, कोई चुक नहीं रहा बोलता, मैं बहुता धार्मिक मुद्दों के विच उलझदा नहीं, क्योंकि पंजाब दे होर बड़े मुद्दे ने पंजाब दी तरक्की लई। मैं उदों बोलिया सीगा, मेरे बोलण तो बाद सिंह साहब ने स्टेटमेंट दी जिहदी जांच करेगा जिहड़ा एक वकील आया सीगा ते एक जज सीगे नमता सिंह जिहड़े रिटायर सीगे, इन्हां दीयां करतूतां वेख के वो जज ही हत्थ खड़े कर गई भी मैं तुहाडे चोरां कोलों नहीं होणा, जो तुसीं पिछलियां जिहड़ियां जांचां होईयां उहनां दा आशर करदे रहे हो। फिर सिंह साहब ने अपनी टौर बनाउण नूं जांच दे विच इह कहा, जांच दी रिपोर्ट तो 267 नहीं 328 सरूप गैब ने, उन्हें गिणती वधा दित्ती उहदी। और सिंह साहब दी एक चैनल दे उत्ते इंटरव्यू है, उहदे विच कह रहे ने
ਇਹ ਦੋਸ਼ੀ ਨੇ ਜੇ ਇਹਨਾਂ ਕਾਰਵਾਈ ਨਾ ਕੀਤੀ ਇਹਨਾਂ ਦੇ ਉੱਤੇ ਪਰਚੇ ਦਰਜ ਨਾ ਹੋਏ ਤੇ ਮੈਂ ਇੱਥੋਂ ਚੱਲਦਾ ਬਣੂੰਗਾ ਮੈਂ ਇਹਨਾਂ ਨਾਲ ਕੰਮ ਨਹੀਂ ਕਰੂੰਗਾ ਨਾ ਉਹਨਾਂ ਤੇ ਪਰਚੇ ਦਰਜ ਹੋਏ ਤੇ ਨਾ ਸਿੰਘ ਸਾਹਿਬ ਜਿਹੜੇ ਚੱਲਦੇ ਬਣੇ ਸ਼੍ਰੋਮਣੀ ਕਮੇਟੀ ਪਹਿਲੇ ਦਿਨ ਇੱਕ ਪ੍ਰੈਸ ਕਾਨਫਰੰਸ ਕਰਦੀ ਉਹਦੇ ਵਿੱਚ ਸਿੱਧੇ ਸਿੱਧੇ ਉਹ ਦੋਸ਼ੀ ਕਹਿੰਦੇ ਨੇ ਇੱਕ ਤੇ ਵਿਚਾਰੇ ਹਾਰਟ ਅਟੈਕ ਨਾਲ ਮਰ ਗਏ ਉਹ ਜਿਹੜੇ ਬੈਂਸ ਸੀਗੇ ਕੀ ਨਾ ਜਿਹੜੇ ਪਹਿਲਾਂ ਮੁੱਖ ਸਕੱਤਰ ਰਹੇ ਨੇ ਹਰਚੰਦ ਸਿੰਘ ਹਰਚਰਨ ਸਿੰਘ ਹਾਂ ਉਹਦੇ ਵਿੱਚ ਦੇਖੋ ਤੁਸੀਂ ਕਿ ਉਹ ਕਹਿ ਰਹੇ ਨੇ ਕਿ ਇਹ ਵੀ ਦੋਸ਼ੀ ਇਹ ਵੀ ਦੋਸ਼ੀ ਇਹਨਾਂ ਦੇ ਉੱਤੇ ਇਹਨਾਂ ਨੂੰ ਧਾਰਮਿਕ ਸਜ਼ਾ ਲੱਗੂਗੀ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਸਜ਼ਾ ਲਾਊਗੀ ਇਹਨਾਂ ਦੇ ਉੱਤੇ ਜਿਹੜਾ ਉਹ ਕ੍ਰਿਮੀਨਲ ਜਿਹੜਾ ਉਹ ਪਰਚਾ ਦਰਜ ਕਰਾਇਆ ਜਾਊਗਾ ਤੇ ਜਦੋਂ ਪਤਾ ਲੱਗਦਾ ਜਿਹੜੇ ਬੰਦੇ ਕੋਲੋਂ ਸਰੂਪ ਜਾਂਦੇ ਰਹੇ ਨੇ ਜਦੋਂ ਸੇਕ ਉਹ ਬਾਦਲਾਂ ਦੇ ਘਰ ਤੱਕ ਜਾਂਦਾ ਸੀਗਾ ਜਦੋਂ ਸੇਕ ਇਹਨਾਂ ਵੱਡੇ ਲੀਡਰਾਂ ਪ੍ਰਧਾਨਾਂ ਦੇ ਘਰ ਤੱਕ ਜਾਂਦਾ ਸੀਗਾ ਨਾ ਕਿਸੇ ਨੇ ਪਰਚਾ ਦਰਜ ਕਰਾਇਆ ਨਾ ਕਿਸੇ ਨੇ ਕੋਈ ਕਾਰਵਾਈ ਕੀਤੀ ਉਹ ਬਲਦੇਵ ਸਿੰਘ ਵਡਾਲਾ ਭਾਈ ਬਲਦੇਵ ਸਿੰਘ ਵਡਾਲਾ ਅੱਜ ਕਿੰਨੇ ਦਿਨਾਂ ਤੋਂ ਮੇਰੇ ਖਿਆਲ ਉੱਥੇ ਸਾਲ ਦੇ ਕਰੀਬ ਹੋ ਗਿਆ ਧਰਨਾ ਲਾ ਕੇ 9 ਮਹੀਨੇ ਹੋਣਗੇ ਚਾਹਤੇ ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਜੀ ਇਹਦੇ ਉੱਤੇ ਪਰਚਾ ਦਰਜ ਕਰੋ ਇਹ ਤੁਹਾਡੇ ਕੋਲ ਕੰਪਲੇਂਟ ਆ ਚੁੱਕੀ ਹੈ ਤੁਹਾਡੇ ਕਮਿਸ਼ਨਰ ਕੋਲ ਭਾਈ ਬਲਦੇਵ ਸਿੰਘ ਵਡਾਲਾ ਨੇ ਦਿੱਤੀ ਉਹ ਜਿਹੜਾ ਸੁਪਰਵਾਈਜ਼ਰ ਸੀਗਾ ਜਿਹਦੀ ਅਗਵਾਈ ਦੇ ਵਿੱਚ ਸਰੂਪ ਪਏ ਹੁੰਦੇ ਸੀਗੇ ਜਿਹਦੀ ਦੇਖ ਰੇਖ ਦੇ ਵਿੱਚ ਉਹਦੀ ਐਪਲੀਕੇਸ਼ਨ ਗਈ ਫਿਰ ਤੁਸੀਂ ਪਰਚਾ ਕਿਉਂ ਨਹੀਂ ਦਰਜ ਕੀਤਾ ਕਿਉਂਕਿ ਫਿਕਸ ਮੈਚ ਹੈ ਨਾ ਇਹਨਾਂ ਦਾ ਫਿਰ ਸ਼੍ਰੋਮਣੀ ਕਮੇਟੀ ਕੀ ਕਹਿੰਦੀ ਹੈ ਕਿ ਇਹ ਸਾਡਾ ਅੰਦਰੂਨੀ ਮਸਲਾ ਹੁਣ ਮੇਰਾ ਸਵਾਲ ਹੈ ਇਹਨਾਂ ਨੂੰ ਇੱਕ ਮੈਂ ਬਾਰ-ਬਾਰ ਕਰਦਾ ਕਿ ਦਰਬਾਰ ਸਾਹਿਬ ਦੇ ਅੰਦਰ ਮੈਂ ਕੋਈ ਧਾਰਮਿਕਤਾ ਹੀ ਕਰਦਾ ਅਤੇ ਮੈਨੂੰ ਸਜ਼ਾ ਦੇਵੇ ਸ਼੍ਰੋਮਣੀ ਕਮੇਟੀ ਮੇਰੇ 'ਤੇ ਫੈਸਲਾ ਲਵੇ ਸ਼੍ਰੀ ਅਕਾਲ ਤਖਤ ਸਾਹਿਬ ਇਹੀ ਹੋ ਸਕਦਾ ਨਾ ਜੇ ਦਰਬਾਰ ਸਾਹਿਬ ਦੇ ਅੰਦਰ ਮੈਂ ਤੁਹਾਡੀ ਜੇਬ ਕੱਟ ਲੈਣਾ ਮੈਂ ਤੁਹਾਨੂੰ ਕੋਈ ਸੱਟ ਪੇਟ ਲਾ ਦਿੰਦਾ ਉਹਦੇ ਉੱਤੇ ਕਿਹੜੀ ਇਹਨਾਂ FBI ਦੀ ਏਜੰਸੀ ਖੋਲ੍ਹੀ ਆ ਆਪਣੀ ਵੀ ਸ਼੍ਰੋਮਣੀ ਕਮੇਟੀ ਵਾਲਿਆਂ ਇਹੋ ਹੀ ਜਾਂਚ ਕਰਨਗੇ ਚੋਰੀ ਦਾ ਪਰਚਾ ਤਾਂ ਥਾਣੇ ਹੀ ਦਰਜ ਹੋਏਗਾ ਨਾ ਤੁਸੀਂ ਕਿਉਂ ਨਹੀਂ ਕਰਾਇਆ ਉਹਦੇ ਵਿੱਚ ਹੀ ਸਾਰਾ ਕੁਝ ਨੰਗਾ ਹੋ ਸਕਦਾ ਇਹ ਬਿਦਵੀ ਤੋਂ ਵੱਡਾ ਇਸ਼ੂ ਹੈ ਪਰ ਕੋਈ ਵੀ ਬੋਲ ਨਹੀਂ ਰਿਹਾ ਸਭ ਦੇ ਮੈਚ ਫਿਕਸ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਚਾਹੀਦਾ ਸੀਗਾ ਪਰਚਾ ਦਰਜ ਕਰਦੇ ਪਹਿਲਾਂ ਉਹਨਾਂ ਦਾ ਮਨ ਬਣਿਆ ਮੇਰੇ ਨਾਲ ਉਹਨਾਂ ਦੀ ਗੱਲ ਹੋਈ ਕਿ ਹਾਂ ਜੀ ਮੈਂ ਕਿਹਾ ਜ਼ਰੂਰੀ ਇਸ਼ੂ ਹੈ ਇਹਦੇ ਉੱਤੇ ਤੁਹਾਡਾ ਵੀ ਫਰਜ਼ ਬਣਦਾ ਪਰਚਾ ਦਰਜ ਕਰਨਾ ਪਰ ਉਸ ਤੋਂ ਬਾਅਦ ਕੀ ਇਹਨਾਂ ਦੀਆਂ ਗੱਲਾਂ ਹੁੰਦੀਆਂ ਜਾਂ ਕੀ ਕਹਿੰਦੇ ਸੁਖਬੀਰ ਤੇ ਮਤਲਬ ਉਹ ਆਮ ਲੋਕਾਂ ਦਾ ਆਉਂਦਾ ਨਾ ਉਹ ਕਰੈਕਟਰ ਵੀ ਸ਼ਕਤੀਮਾਨ ਹੀ ਗੰਗਾ ਧਾਰਿਆ ਕੈਪਟਨ ਬਾਦਲ ਇੱਕ ਹੀ ਨੇ ਅੱਛਾ ਤੁਹਾਨੂੰ ਕੀ ਲੱਗਦਾ ਵੀ ਕਿਹੜੀ ਪਾਰਟੀ ਪੰਜਾਬ ਦਾ ਬੇੜਾ ਪਾਰ ਲੰਘਾ ਸਕਦੀ ਹੈ ਤੁਹਾਡੇ ਸਾਹਮਣੇ ਸਿਆਸੀ ਪਾਰਟੀਆਂ ਹੈਗੀਆਂ ਪੰਜਾਬ ਦੇ ਵਿੱਚ ਮਨਦੀਪ ਸਿੰਘ ਮੰਨਾਂ ਨੂੰ ਕੀ ਲੱਗਦਾ ਹੈ ਕਿਹੜੀ ਸਿਆਸੀ ਪਾਰਟੀ ਬੇੜਾ ਪਾਰ ਕਰ ਦੂ ਮੈਂ ਐਡਾ ਵੱਡਾ ਕੋਈ ਬੁੱਧੀਜੀਵੀ ਨਹੀਂ ਹੈਗਾ ਕਿ ਮੈਂ ਸਿਆਸੀ ਸਮੀਕਰਨ ਦੇਖੀ ਮੈਂ ਸਿਆਸੀ ਸਮੀਕਰਨ ਮੇਰੀ ਸੋਚ ਕੀ ਹੈ ਤੇ ਮੇਰੇ ਨਾਲ ਪੰਜਾਬ ਦੀ ਸੋਚ ਕੀ ਹੈ ਲੋਕ ਕੀ ਚਾਹੁੰਦੇ ਨੇ ਕਿ ਇਹ ਦੋਵੇਂ ਸਾਡੇ ਗਲੋਂ ਲੱਥ ਜਾਣ ਇਹ ਵੱਡੇ ਡਾਕੂ ਨੇ ਜੇ ਕੋਈ ਛੋਟੇ ਜੇਬ ਕਤਰੇ ਵੀ ਆ ਜਾਣ ਤੇ ਸਾਡਾ ਐਡਾ ਵੱਡਾ ਨੁਕਸਾਨ ਨਹੀਂ ਹੋ ਸਕਦਾ ਇਹ ਦੋਵੇਂ ਸਾਡੇ ਗਲੋਂ ਲੱਥਣੇ ਚਾਹੀਦੇ ਤੀਜੀ ਆਪਸ਼ਨ ਕਿਹੜੇ ਵੇਲੇ ਸ਼ਾਮਿਲ ਤੀਜੀ ਆਪਸ਼ਨ ਮੈਂ ਤੁਹਾਨੂੰ ਇਹ ਵੀ ਕਹਿਣਾ ਕਿ ਮੰਨ ਲਓ ਜੇ ਸਿੱਧੂ ਪ੍ਰਧਾਨ ਬਣਿਆ ਜਾਂ ਕੋਈ ਵੀ ਹੈ ਕੋਈ ਵੀ ਪਾਰਟੀ ਲੋਕ ਕੋ ਸੁਖਵੀਰ ਬਾਦਲ ਨੂੰ ਪਸੰਦ ਨਹੀਂ ਕਰ ਰਹੇ ਮੈਂ ਪਾਰਟੀ ਨੂੰ ਮਾੜਾ ਨਹੀਂ ਕਹਿੰਦਾ ਇਹਦੀ ਅਗਵਾਈ ਮਾੜੇ ਲੀਡਰਾਂ ਦੇ ਹੱਥ ਹੈ ਕੋਈ ਨਵਾਂ ਨਵੀਂ ਪਨੀਰੀ ਕੋ ਖੜੀ ਕਰ ਲੈਣ ਤੇ ਕੋਈ ਵੀ ਆ ਜਾਵੇ ਯਾਰ ਪੰਜਾਬ ਨੂੰ ਸੁਹਿਰਦ ਲੋਕ ਜਿਹੜੇ ਪੰਜਾਬ ਦਾ ਦਰਦ ਰੱਖਦੇ ਹੋਣ ਉਹ ਕੋਈ ਵੀ ਆਵੇ ਪੰਜਾਬ ਨੂੰ ਮੂਰਖ ਬਣਾਉਣ ਵਾਲੇ ਲੋਕ ਨਾ ਆਉਣ ਕੋਈ ਵੀ ਮੈਂ ਤੁਹਾਨੂੰ ਫਿਰ ਕਹਿ ਰਿਹਾ ਜਿੰਨੀਆਂ ਵੀ ਪਾਰਟੀਆਂ ਨੇ ਅਕਾਲੀ ਕਾਂਗਰਸ ਭਾਜਪਾ ਆਪ ਬਸਪਾ ਮੂਰਖ ਬਣਾਉਣ ਵਾਲੇ ਨਾ ਉਹ ਕਿਉਂਕਿ ਸਾਡੇ ਪੰਜਾਬ ਨੇ ਹੁਣ ਉਹਦਾ ਇੰਨਾ ਭਾਰ ਉਹਦੀ ਜਿਹੜੀ ਰੀੜ੍ਹ ਦੀ ਹੱਡੀ ਉਹ ਝੱਲ ਹੀ ਨਹੀਂ ਸਕਦੀ ਇੱਕ ਵਾਰੀ ਹੁਣ ਸਾਡੇ ਨਾਲ ਧੋਖਾ ਹੋ ਗਿਆ ਅਤੇ ਇਸ ਤੋਂ ਬਾਅਦ ਅੱਗੇ ਹੀ ਤੁਹਾਨੂੰ ਨੌਜਵਾਨ ਇੱਥੇ ਨਹੀਂ ਲੱਭਦਾ ਸਾਰੇ ਦਾ ਸਾਰਾ ਬਾਹਰ ਹੈ ਅੱਗੋਂ ਤਾਂ ਰਹਿਣਾ ਹੀ ਕੱਖ ਨਹੀਂ ਪੰਜਾਬ ਦੇ ਵਿੱਚ ਅਤੇ ਸਾਰੀ ਗੱਲਬਾਤ ਸੁਣੀ ਹੈ ਸਾਡੇ ਨਾਲ ਮੌਜੂਦ ਸਨ ਮਨਦੀਪ ਸਿੰਘ ਮੰਨਾ ਇੰਟਰੋ ਕਰਨ ਦਾ ਮਕਸਦ ਇਹੀ ਸੀ ਕਿ ਅਲੱਗ ਅਲੱਗ ਤਰੀਕੇ ਦੇ ਨਾਲ ਗੱਲਾਂ ਰੱਖੀਆਂ ਜਾ ਰਹੀਆਂ ਸਨ ਕਿ ਨਵਜੋਤ ਸਿੰਘ ਸਿੱਧੂ ਦੇ ਪ੍ਰਧਾਨ ਬਣਨ ਦੇ ਨਾਲ ਸ਼ਾਇਦ ਪੰਜਾਬ ਦਾ ਬੇੜਾ ਪਾਰ ਹੋ ਜਾਊਗਾ ਕਾਂਗਰਸ ਦੇ ਕਈ MLA ਕਹਿੰਦੇ ਵੀ ਰਹੇ ਸਨ ਕਿ ਹੁਣ ਲੱਗਦਾ ਕਿ 2022 ਦੇ ਵਿੱਚ ਦੁਬਾਰਾ ਕਾਂਗਰਸ ਦੀ ਸਰਕਾਰ ਆ ਜਾਊਗੀ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਨੇ ਅੰਮ੍ਰਿਤਸਰ ਦੇ ਆਸੇ ਪਾਸੇ ਜੇ ਕੋਈ ਕੰਮ ਕੀਤਾ ਨਵਜੋਤ ਸਿੰਘ ਸਿੱਧੂ ਨੇ ਤੁਸੀਂ ਖੁਦ ਮੂੰਹੋਂ ਗੱਲ ਸੁਣੀ ਹੈ ਵੀ ਕਿੰਨਾ ਸਮਾਂ ਬਾਹਰ ਰਹੇ ਨੇ ਕਿੰਨਾ ਸਮਾਂ ਬਾਹਰ ਨਹੀਂ ਰਹੇ ਸਿਆਸੀ ਸਮੀਕਰਨ ਕੀ ਕਹਿੰਦੇ ਨੇ ਇਹ ਤਾਂ ਆਉਣ ਵਾਲਾ ਸਮਾਂ ਹੀ ਤੈਅ ਕਰੂਗਾ ਵੀ ਸਰਕਾਰ ਕਿਸ ਦੀ ਬਣੂਗੀ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ ਲੋਕਾਂ ਨੇ ਚੋਣ ਕਰਨੀ ਹੁੰਦੀ ਹੈ ਲੋਕਾਂ ਨੇ ਚੁਣ ਕੇ ਸੱਤਾ ਦੇ ਵਿੱਚ ਭੇਜਣਾ ਹੁੰਦਾ ਇਹ ਤਾਂ ਸਮੇਂ ਦੀ ਬੁੱਕਲ ਦੇ ਵਿੱਚ ਪਿਆ ਪਰ ਸਿਆਸੀ ਸਮੀਕਰਨ ਜਿਸ ਤਰੀਕੇ ਨਾਲ ਉਲਟ ਪੁਲਟ ਹੋ ਰਹੇ ਨੇ ਹਰ ਇੱਕ MLA ਜਾਂ ਹਰ ਇੱਕ ਵਿਅਕਤੀ ਇਹ ਸੋਚਦਾ ਕਿ ਮੈਨੂੰ ਉਸ ਪਾਰਟੀ ਵਾਲੇ ਜ਼ਿਆਦਾ ਚੁਕਾ ਹੁੰਦਾ ਜਾਂ ਮੈਂ ਉਸ ਪਾਰਟੀ ਵਿੱਚ ਜਾਵਾਂ ਜਿੱਥੇ ਅੱਗੇ ਜਾ ਕੇ ਜੋ ਸਿਆਸੀ ਪਾਰਟੀ ਉਹ ਸੱਤਾ ਦੇ ਵਿੱਚ ਆ ਜਾਵੇ ਪਰ ਕਿਹਾ ਜਾਂਦਾ ਸਿਆਸਤ ਦੇ ਵਿੱਚ ਕਿ ਕੋਈ ਵੀ ਇੱਕ ਦੂਜੇ ਦਾ ਸੱਕਾ ਨਹੀਂ ਹੁੰਦਾ ਇੱਥੇ ਇਹੋ ਜਿਹੇ ਵੀ ਵਿਅਕਤੀ ਹੁੰਦੇ ਨੇ ਜੋ ਇੱਕ ਦੂਜੇ ਦੀਆਂ ਟੰਗਾਂ ਖਿੱਚਦੇ ਨੇ ਪਰ ਕੀ ਵਾਕਈ ਹੀ ਕੋਈ ਭਵਿੱਖ ਜਾਂ ਪੰਜਾਬ ਨੂੰ ਲੈ ਕੇ ਜਾਂ ਪੰਜਾਬ ਦੇ ਭਵਿੱਖ ਨੂੰ ਲੈ ਕੇ ਕੋਈ ਵਿਅਕਤੀ ਵਾਕਈ ਸੋਚਦਾ ਇਹ 2022 'ਚ ਪਤਾ ਲੱਗੂਗਾ ਅਤੇ ਲੋਕ ਇਸ ਗੱਲ ਦਾ ਜਵਾਬ ਦੇਣਗੇ ਵੀ ਕਿਹੜੀ ਸਿਆਸੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ।